पंजाब दे विच बहुत घट आप कह सकते हैं कि पंडतां दे मुंडियां ने घोड़े रखे हुण रखे आ पर घट आ ते इसे करके ऐं जे भी कितें ना कितें लगता है कुछ देखण वाले सुनण वालियां नूं भी शायद कई कह भी दिंदे आ कि ये जट्टां दा धंदा है जी ये आए आ नहीं ਇਹ ਸ਼ੌਂਕ ਦਾ ਧੰਦਾ ਸ਼ੌਂਕ ਕਿਸੇ ਨੂੰ ਵੀ ਹੋ ਸਕਦਾ ਸ਼ਕੀਨ ਕੋਈ ਵੀ ਹੋ ਸਕਦਾ ਆ ਜੋ ਆਪਾਂ ਗੱਲਬਾਤ ਕਰਦੇ ਹਾਂ ਪੰਡਿਤ ਸ਼ਾਮ ਲਾਲ ਜੀ ਆਪਾਂ ਘੇਰੇ ਅੱਜ ਅਤੇ ਆਪਾਂ ਗੱਲਬਾਤ ਕਰਾਉਂਦੇ ਹਾਂ ਕਿੱਥੋਂ ਇਹਨਾਂ ਨੂੰ ਸ਼ੌਂਕ ਪਿਆ ਕਿਵੇਂ ਪਿਆ ਕਿੰਨੇ ਕਿੰਨੇ ਦੇ ਫਾਰਮ 'ਤੇ ਘੋੜੇ ਆ ਅਤੇ ਆਪਾਂ ਸਾਰਿਆਂ ਨਾਲ ਦੀ ਨਾਲ ਆਪਾਂ ਪੰਜਾਬ ਦੇ ਇੱਕ ਬਹੁਤ ਚੰਗੇ ਬਰੀਡਰ ਆ ਅੰਕਲ ਜਸਪਾਲ ਜੀ ਉਹ ਵੀ ਤੁਹਾਡੇ ਨਾਲ ਆਪਾਂ ਸਵਾਗਤ ਕਰਦੇ ਹਾਂ ਇਹਨਾਂ ਦਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਅਤੇ ਆਪਾਂ ਬਾਈ ਹੁਣਾਂ ਦਾ ਮੈਕ ਕਰ ਲਈਏ ਪ੍ਰੀਤ ਆਉਣ ਅਤੇ ਸਤਿ ਸ਼੍ਰੀ ਅਕਾਲ ਬਾਈ ਜੀ ਸਾਡੇ ਸ਼ੌਂਕੀ ਸਰਦਾਰ ਚੈਨਲ ਦੇ ਪਰਿਵਾਰ ਵੱਲੋਂ ਤੁਹਾਡਾ ਸਵਾਗਤ ਆ ਮੈਂ ਤੁਹਾਨੂੰ ਪਹਿਲਾਂ ਮਿਲ ਲਿਆ ਸੀਗਾ ਹੁਣ ਮੈਂ ਮਿਲ ਰਿਹਾ ਆਪਣੇ ਦਰਸ਼ਕਾਂ ਵੱਲੋਂ ਤੁਹਾਨੂੰ ਹੈ ਨਾ ਅਤੇ ਸਾਰਿਆਂ ਵੱਲੋਂ ਤੁਹਾਡਾ ਸਵਾਗਤ ਹੈ ਤੁਹਾਡਾ ਵੀ ਬਾਈ ਜੀ ਸੁਖਜਿੰਦਰ ਜੀ ਆਉਣ ਦਾ ਬਹੁਤ ਬਹੁਤ ਧੰਨਵਾਦ ਵੈਲਕਮ ਸਾਡੇ ਬਾਈ ਜਸਪਾਲ ਸਿੰਘ ਜੀ ਜਿਨ੍ਹਾਂ ਨੇ ਤੁਹਾਨੂੰ ਇੱਥੇ ਬੁਲਾਇਆ ਅਸੀਂ ਰਲ ਕੇ ਦੋਨਾਂ ਭਰਾਵਾਂ ਨੇ ਇਹ ਮੇਰੇ ਵੱਡੇ ਭਰਾ ਇਹ ਬਾਈ ਦਾਰਾ ਸਿੰਘ ਦਮਦਮੇ ਤੋਂ ਇਹ ਮੇਰਾ ਬੇਟਾ ਹੈ ਤੁਹਾਡਾ ਅਸੀਂ ਸਾਰਿਆਂ ਵੱਲੋਂ ਤੁਹਾਡਾ ਇੱਥੇ ਬਹੁਤ ਜੀ ਆਇਆ ਕਰਦੇ ਜਿਉਂਦੇ ਰਹੋ ਬਾਈ ਜਿਉਂਦੇ ਰਹੋ ਆ ਜਾਓ ਮਾੜਾ ਜਾ ਜਿਹੜਾ ਤੁਸੀਂ ਇਹਨਾਂ ਟਾਈਮ ਕੱਢਿਆ ਟਾਈਮ ਟੂ ਟਾਈਮ ਸ਼ਾਰਟ ਟਾਈਮ ਕੱਢ ਕੇ ਫਿਰ ਵੀ ਸਾਨੂੰ ਜਿਹੜਾ ਤੁਸੀਂ ਬਾਈ ਜੀ ਇੱਥੇ ਪਹੁੰਚਣ ਦਾ ਮੌਕਾ ਦਿੱਤਾ ਅਸੀਂ ਤੁਹਾਡਾ ਹਾਰਦਿਕ ਦਿਲੋਂ ਧੰਨਵਾਦ ਕਰਦੇ ਹਾਂ ਜਿਉਂਦੇ ਰਹੇ ਬਾਈ ਜਿਉਂਦੇ ਰਹੇ ਬਰਾੜ ਸਾਹਿਬ ਤੁਹਾਡੇ ਕੋਲੇ ਤਾਂ ਆ ਕੇ ਅੱਜ ਆਇਆ ਅਤੇ ਅੱਜ ਆ ਕੇ ਮੈਂ ਤੁਹਾਡੇ ਕੋਲੇ ਤਾਂ ਬਹੁਤ ਕੁਝ ਸਿੱਖ ਲਿਆ ਮੈਂ ਵੇਖ ਲਿਆ ਵੀ ਤੁਹਾਡੇ ਕੋਲੇ ਮਾਲਕ ਦੀ ਕਿਰਪਾ ਨਾਲ ਗੋਣਾ ਕਿਸੇ ਦਾ ਨਾ ਬਰਾੜ ਸਾਹਿਬ ਹੁਣਾਂ ਦਾ ਫਾਰਮ ਵੀ ਆਪਾਂ ਦਿਖਾਵਾਂਗੇ ਬਰਾੜ ਸਾਹਿਬ ਹੁਣਾਂ ਨੇ ਬਹੁਤ ਚੰਗੇ ਚੰਗੇ ਜਾਨਵਰ ਪਾਲੇ ਆ ਆਪਾਂ ਇਹ ਕਹਿ ਸਕਦੇ ਕਿ ਨੁਕਰਿਆਂ ਦੀ ਦੁਨੀਆ ਦੇ ਵਿੱਚ ਕ੍ਰਾਂਤੀ ਲੈ ਕੇ ਆਏ ਆ ਅਤੇ ਪਰ ਹੁਣ ਆਪਾਂ ਗੱਲਬਾਤ ਇੱਥੇ ਆਪਾਂ ਹੁਣ ਇਸ ਜਾਨਵਰ ਬਾਰੇ ਕਰਾਂਗੇ ਆ ਗਿਆ ਵੀਰੇ ਆ ਗਿਆ ਆਓ ਰਾਜਾ ਬਰਾੜ ਸਾਹਿਬ ਅਤੇ ਪੰਡਿਤ ਜੀ ਜੀ ਮਾੜਾ ਜਿਹਾ ਫਿਰ ਦੱਸੋ ਵੀ ਇਹ ਜਾਨਵਰ ਵੀ ਕਿੱਥੋਂ ਬੂਟਾ ਲੱਗਿਆ ਇਹ ਬੂਟਾ ਲਾਉਣ ਵਾਲੇ ਤੇ ਬਾਈ ਜਸਪਾਲ ਸਿੰਘ ਜੀ ਸਾਡੇ ਬਰਾੜ ਸਾਹਿਬ ਇਹਨਾਂ ਕੋਲੇ ਬਸ਼ੇਰਾ ਆਇਆ ਸੀ ਜਾਫਰ ਜੀ ਰੋਹੀ ਵਾਲੇ ਦਾ ਪੋਤਾ ਜੀ ਔਰ ਰੋਹੀ ਵਾਲੇ ਦਾ ਬੇਟਾ ਇਹ ਉਹਨਾਂ ਪੋਤਾ ਹੋ ਗਿਆ ਜੀ ਜੀ ਪਰ ਇਹਦੀ ਵੀ ਇੱਕ ਕਹਾਣੀ ਵਿਲੱਖਣ ਜੀ ਹੈ ਜੀ ਵੀ ਬਾਈ ਜਸਪਾਲ ਜੀ ਹੈਗੇ ਹੋਰਸ ਲਵਰ ਜੀ ਇਹ ਕਹਿੰਦੇ ਯਾਰ ਮੈਨੂੰ ਤਾਂ ਬਸ਼ੇਰੇ ਪਸੰਦ ਆ ਜੀ ਮੈਂ ਕਿਹਾ ਬਾਈ ਜੀ ਘੋੜੀ ਸੂਗੀ ਤਾਂ ਕੀ ਦੇਊਗੀ ਜੀ ਬਾਈ ਜੀ ਕਹਿਣ ਲੱਗੇ ਯਾਰ ਮੇਰੇ ਹਿਸਾਬ ਨਾਲ ਬਸ਼ੇਰਾ ਦਊਗਾ ਮੇਰਾ ਮਨ ਖੱਟਾ ਜਾ ਹੋ ਗਿਆ ਜੀ ਮੈਂ ਕਿਹਾ ਯਾਰ ਬਾਈ ਨੇ ਕਿਹੜੀ ਗੱਲ ਕਹਿ ਦਿੱਤੀ ਆਪਾਂ ਤਾਂ ਬਸ਼ੇਰੀ ਦੀ ਲੋੜ ਸੀ ਜੀ ਕਿਉਂਕਿ ਆਮ ਜ਼ਮਾਨੇ 'ਚ ਚੱਲਦਾ ਵੀ ਬਸ਼ੇਰੀਆਂ ਮਹਿੰਗੀਆਂ ਵਿਕਦੀਆਂ ਮੇਰੇ ਵੀ ਦਿਮਾਗ 'ਚ ਸੀ ਪਿਕਚਰ ਜੀ ਅਤੇ ਬਾਈ ਨੇ ਫਿਰ ਅਰਦਾਸ ਸੱਚੇ ਪਾਤਸ਼ਾਹ ਨੂੰ ਕੀਤੀ ਪਤਾ ਨਹੀਂ ਇਹ ਦੂਰ ਅੰਦਾਸ਼ੀ ਹੈਗੇ ਆ ਜੀ ਵੀ ਸ਼ਾਮ ਲਾਲ ਨੂੰ ਕਿਵੇਂ ਨਾ ਕਿਵੇਂ ਕਿਸੇ ਪਾਸੇ ਉੱਚਾ ਕਰ ਲਈਏ ਬਰਾਬਰ ਲਾ ਲਈਏ ਆਪਦੇ ਕਿਉਂਕਿ ਇਹਨਾਂ ਨੇ ਬੈਤਾਬ ਪਾਲਿਆ ਸੀਗਾ ਮੈਂ ਬੈਤਾਬ ਤਾਂ ਨਹੀਂ ਪਾਲ ਮੇਰੇ ਇੰਨੇ ਪੈਸੇ ਵੀ ਲਾ ਸਕਦੇ ਜਿਵੇਂ ਬਾਈ ਨੇ ਲਾਏ ਆ ਜੀ ਪਰ ਬਾਈ ਨੇ ਮਨੋਂ ਅੰਦਰੋਂ ਤਮੰਨਿਆ ਕੀਤੀ ਅਤੇ ਇਹ ਬਸ਼ੇਰਾ ਪੈਦਾ ਹੋ ਗਿਆ ਜੀ ਮੈਂ ਜੋ ਜਾ ਕੇ ਵੇਖਿਆ ਘੋੜੀ ਸੂਈ ਤਾਂ ਬਸ਼ੇਰਾ ਦਿੱਤਾ ਮੈਂ ਕਿਹਾ ਭਰਾਵਾ ਇਹ ਤਾਂ ਬਸ਼ੇਰਾ ਹੋ ਗਿਆ ਮੈਨੂੰ ਬੇਟੇ ਨੂੰ ਕਿਹਾ ਮੈਂ ਕਿਹਾ ਯਾਰ ਆਪਾਂ ਤਾਂ ਨਹੀਂ ਆਪਾਂ ਤਾਂ ਕੋਈ ਬਸ਼ੇਰੀਆਂ ਦੇ ਖਾ ਗਿਆ ਮੈਂ ਤਾਂ ਘੋੜੇ ਦੇ ਬਸ਼ੇਰੇ ਦੇ ਗੁੜ ਵੀ ਲਾਇਆ ਜੀ ਅੱਛਾ ਗੁੜਤੀ ਵੀ ਨਹੀਂ ਦਿੱਤੀ ਜਿਹੜੀ ਗੁੜਤੀ ਦਿੰਦੇ ਹੁੰਦੇ ਆਪਾਂ ਨਾ ਜੀ ਮਨ ਖੱਟਾ ਹੋ ਗਿਆ ਮੈਂ ਬਾਈ ਜੀ ਨੂੰ ਫੋਨ ਕੀਤਾ ਮੈਂ ਬਾਈ ਜੀ ਬਸ਼ੇਰਾ ਹੋ ਗਿਆ ਉਹ ਬਾਈ ਕਹਿੰਦੇ ਕੋਈ ਗੱਲ ਨਹੀਂ ਯਾਰ ਕਹਿੰਦੇ ਮੈਨੂੰ ਫੋਟੋ ਦਿਖਾਓ ਫੋਟੋ ਦਿਖਾਈ ਬਾਈ ਜੀ ਕਹਿੰਦੇ ਉਹ ਤੇਰੀ ਬਸ਼ੇਰੀ ਨਾਲ ਦੁੱਗਣਾ ਤਾਂ ਵੇਚ ਦਾਂਗੇ ਅਸੀਂ ਇਹ ਹੀਰਾ ਤੂੰ ਚੁੱਪ ਕਰੇ ਬਹਿ ਜਾ ਮੈਂ ਬਾਈ ਦੀ ਗੱਲ ਜੀ ਮੰਨ ਲਈ ਜੀ ਉਦੋਂ ਮਗਰੋਂ ਪੰਜ ਕੁ ਦਿਨਾਂ ਸੀਗਾ ਮੇਰੇ ਮਗਰ ਮਗਰ ਆਉਣ ਲੱਗ ਗਿਆ ਇਹ ਮੈਨੂੰ ਇਹਨਾਂ ਥੋੜ੍ਹਾ ਮੋਹ ਹੋ ਗਿਆ ਇਹ ਸਾਊ ਬਾਲਾ ਹੈ ਅਤੇ ਬਾਈ ਮੈਨੂੰ ਕਹਿ ਦਿਆ ਕਰੇ ਬਾਈ ਕਹਿੰਦਾ ਮੈਂ ਆ ਗਿਆ ਬਾਈ ਜੀ ਜਦੋਂ ਆਏ ਜਸਪਾਲ ਸਿੰਘ ਜੀ ਮੈਨੂੰ ਤਾਂ ਖੁਸ਼ੀ ਚੜ ਗਈ ਵੀ ਕਿਹੜੀ ਕਰਨ ਨੈਣ ਆ ਗਏ ਜੀ ਨਹੀਂ ਨਹੀਂ ਇਹ ਗੱਲ ਨਹੀਂ ਹੁੰਦੀ ਭਰਾਵਾਂ ਦੇ ਸਾਰੇ ਅੱਜ ਕੱਲ ਇਸ ਮੈਟਰ ਤੇ ਨਾ ਕੋਈ ਵੱਡਾ ਨਾ ਛੋਟਾ ਸਭ ਐਜ਼ ਏ ਬ੍ਰਦਰ ਆਪਣੀ ਇੱਕ ਜਮਾਤ ਹੈ ਜੀ ਆਪਾਂ ਜਮਾਤ ਹੈ ਤਾਂ ਹੀ ਆਪਾਂ ਕਾਮਯਾਬ ਹੈ ਤਾਂ ਹੀ ਆਪਣੀ ਸੰਸਥਾ ਹੈ ਇਹ ਵੀ ਇੱਕ ਜਿਵੇਂ ਦੂਜੇ ਹਰੇਕ ਕਿਸੇ ਕੰਮ ਦੀ ਵਿੱਦਿਆ ਦੀ ਵੀ ਸੰਸਥਾ ਹੈ ਐਜੂਕੇਸ਼ਨ ਦੀ ਸੰਸਥਾ ਹੈ ਇਹ ਆਪਣੀ ਵੀ ਇੱਕ ਘੋੜਾ ਪ੍ਰੇਮੀਆਂ ਦੀ ਇੱਕ ਸੰਸਥਾ ਹੈ ਹਾਂ ਇੱਕ ਇੰਡਸਟਰੀ ਆਪਾਂ ਕਹਿ ਸਕਦੇ ਹਾਂ ਬੜੀ ਵੱਡੀ ਦੇਖੋ ਇੱਕ ਦੂਜੇ ਨੂੰ ਜੇ ਘੋੜਿਆਂ ਦੇ ਜ਼ਰੀਏ ਆਪਾਂ ਮਿਲਦੇ ਹਾਂ ਕਿੱਥੋਂ ਲੈ ਕੇ ਤੇ ਕਿੱਥੋਂ ਤੱਕ ਪਹੁੰਚਦੇ ਹਾਂ ਬਰਾੜ ਸਾਹਿਬ ਆਪਾਂ ਇੰਨੇ ਜਾਣੇ ਖੜੇ ਹਾਂ ਸਾਰੇ ਘੋੜਿਆਂ ਨੇ ਮਿਲਾਏ ਹੋਏ ਬੰਦੇ ਹਾਂ ਬਿਲਕੁਲ ਜੀ ਕੋਈ ਰਿਸ਼ਤੇਦਾਰੀ ਨਹੀਂ ਜੀ ਕੋਈ ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਂਝੀ ਹੱਦੋਂ ਵੱਧ ਹੋ ਜਾਈਦੇ ਵੀ ਰਿਸ਼ਤੇਦਾਰ ਆਪਣੇ ਪਿੱਛੇ ਹੈ ਤੇ ਘੋੜੇ ਪ੍ਰੇਮੀ ਆਪਾਂ ਇੱਕ ਦੂਜੇ ਤੋਂ ਨੇੜੇ ਹੈ ਕੋਈ ਵੀ ਕੰਮ ਧੰਦਾ ਕੋਈ ਮੈਸੇਜ ਜਦੋਂ ਮਿਲ ਜਾਂਦਾ ਬਾਈ ਇੱਕ ਦੂਜੇ ਦਾ ਆਪਾਂ ਨੂੰ ਆਪਾਂ ਸਾਰੇ ਕੰਮ ਛੱਡ ਦਿੰਦੇ ਵੀ ਆਪਾਂ ਨੂੰ ਯਾਰ ਫਲਾਣੇ ਸੱਜਣ ਦਾ ਘੋੜੇ ਵਾਲੇ ਦਾ ਘੋੜੀ ਵਾਲੇ ਦਾ ਫੋਨ ਆ ਗਿਆ ਇਹ ਇਹ ਗੱਲ ਤੁਹਾਡੀ ਪੱਕੀ ਆ ਸੱਗੂ ਘੋੜੇ ਵਾਲੇ ਛਿੰਦਰ ਦਾ ਬਾਈ ਦਾ ਬਾਪੂ ਮਰ ਗਿਆ ਸੁਰਜੀਤ ਹਾਂਜੀ ਮੈਨੂੰ ਫੋਨ ਆ ਗਿਆ ਬਾਈ ਦਾ ਵੀ ਯਾਰ ਬਾਪੂ ਦੀ ਆਹ ਗੱਲ ਹੋ ਗਈ ਮੈਂ ਉੱਧਰ ਚੱਲਿਆ ਸੀ ਮੈਂ ਮੂਹਰੇ ਪ੍ਰਮੋਸ਼ਨ ਵਾਲੇ ਬੰਦੇ ਨੂੰ ਫੋਨ ਕੀਤਾ ਮੈਂ ਕਿਹਾ ਯਾਰ ਬਾਈ ਮੈਂ ਆਊ ਆਥਣੇ ਅਤੇ ਸਾਡਾ ਤਾਂ ਬਾਪੂ ਮਰ ਗਿਆ ਹਾਂਜੀ ਮੈਂ ਉੱਥੇ ਪਹੁੰਚਿਆ ਯਾਰ ਮੈਨੂੰ ਐਂ ਦਿਲੋਂ ਵੀ ਇੱਕ ਤਾਂ ਯਾਰ ਨੇੜੇ ਆ ਗਵਾਂਢ ਮੱਥੇ ਬੈਠੇ ਆ
ਆਈ ਬਾਪੂ ਨਿੰਜੇ ਦਾ ਬਾਪੂ ਮਰ ਗਿਆ ਤੇ ਕੱਲ ਪਰਸੋਂ ਅਸੀਂ ਸਮੇਂ ਚੋਂ ਸਮਾਂ ਕੱਢ ਕੇ ਮਤਲਬ ਘਰੇ ਬੈਂਤ ਜਾ ਕੇ ਆਏ ਸਾਂਝ ਬਣ ਗਈ ਨਾ ਸ਼ਿੰਦਰ ਨਾਲ ਰਿਸ਼ਤੇਦਾਰੀ ਸੀ ਨਾ ਨਿੰਜੇ ਨਾਲ ਰਿਸ਼ਤੇਦਾਰੀ ਸੀ ਫਿਰ ਵੇਖੋ ਅੱਜ ਕਰੋਨਾ ਕਹਿਰ ਕਿੰਨਾ ਜ਼ੋਰਾਂ ਤੇ ਆਪਾਂ ਘੋੜਿਆਂ ਵਾਲੇ ਫਿਰ ਵੀ ਇੱਕ ਦੂਜੇ ਤੋਂ ਪਰਵਾਹ ਨਹੀਂ ਮੰਨਦੇ ਕਿਸੇ ਤੋਂ ਜਾਣ ਆਉਣ ਤੋਂ ਵੀ ਯਾਰ ਰਿਸ਼ਤੇਦਾਰ ਪਛਾਣ ਹਟ ਗਏ ਆਪਾਂ ਨੇ ਇੱਕ ਦੂਜੇ ਤੋਂ ਪਿੱਛੇ ਹਟੇ ਨਾ ਆਪਾਂ ਨੂੰ ਖਤਰਾ ਹੈ ਕਿਸੇ ਨੂੰ ਕਿਉਂ ਕੁਛ ਤਾਂ ਗੱਲਾਂ ਬਾਤਾਂ ਵੱਧ ਕਰਕੇ ਆਪਣਾ ਜਿਹੜਾ ਮਨ ਦੀ ਖੁਸ਼ੀ ਵੱਧ ਰਹਿੰਦੀ ਹੈ ਸਾਰੇ ਬੰਦਿਆਂ ਦੀ ਮਨ ਦੀ ਇਮਿਊਨਿਟੀ ਵੱਧ ਹੈ ਪਾਵਰ ਵੱਧ ਹੈ ਬਿਮਾਰੀ ਨੇੜੇ ਨਹੀਂ ਆਉਂਦੀ ਦੇਖੋ ਵੀ ਜਿੰਨੇ ਆਮ ਬੰਦੇ ਕੋਈ ਲੇਡੀਜ਼ ਬਿਮਾਰ ਹੈ ਘੋੜਿਆਂ ਵਾਲੇ ਦੇਖੋ ਅੱਧਿਆਂ ਨੂੰ ਬਿਮਾਰੀ ਹੋਊਗੀ ਉਹਦੇ ਮੁਤਾਬਕ ਕਿਉਂਕਿ ਖੁਸ਼ੀ ਰਹਿਣਾ ਪੋਜ਼ਿਟਿਵ ਰਹਿਣਾ ਪੋਜ਼ਿਟਿਵਿਟੀ ਮਨ ਤੇ ਬੋਝ ਹੈ ਜਿਹੜਾ ਉਹ ਹੈ ਹੀ ਨਹੀਂ ਕਿਸੇ ਦੇ ਜੀ ਜਿੰਨਾ ਚਿਰ ਘਰੇ ਉਹਨਾਂ ਚਿਰ ਵੱਖ ਹੈ ਜਦੋਂ ਘਰੋਂ ਕਿੱਕ ਮਾਰ ਲਈ ਕਿਸੇ ਚੀਜ਼ ਦੀ ਉਹ ਤੋਂ ਬਾਅਦ ਤਾਂ ਸਾਰਾ ਕੁਛ ਉੱਥੇ ਛੱਡਤਾ ਉਹ ਦਾਦੀ ਵਾਲੀ ਗੱਲ ਅਮਰਸਨ ਵਾਲੀ ਜਿਹਦੇ ਜਦ ਰਿਹਾ ਲੱਗਦਾ ਵੀ ਮੇਰੀ ਖੁਸ਼ੀ ਇੱਥੇ ਹੀ ਹੈ ਇਹ ਗੱਲ ਬਰਾੜ ਸਾਹਿਬ ਤੁਹਾਡੀ ਪੱਕੀ ਆ ਤੇ ਇੱਕ ਗੱਲ ਪੰਡਤ ਜੀ ਮੈਨੂੰ ਹੁਣ ਇਹ ਦੱਸੋ ਜੀ ਬਾਈ ਵੀ ਪੰਡਤਾਂ ਦਾ ਮੁੰਡਾ ਤੇ ਫਿਰ ਕਿਵੇਂ ਆ ਗਿਆ ਇੱਧਰ ਕਿਵੇਂ ਆ ਗਿਆ ਸ਼ੌਂਕ 'ਚ ਕਬੂਤਰ ਵੀ ਆ ਮੇਰੇ ਹਿਸਾਬ ਨਾਲ ਘਰੇ ਕੁੱਕੜ ਵੀ ਸ਼ੌਂਕ ਵਾਲੇ ਰੱਖੇ ਆ ਨਿੱਕੇ ਨਿੱਕੇ ਜੇ ਉਹ ਪਤਾ ਨਹੀਂ ਕਿਹੜੀ ਨਸਲ ਆ ਹੁਣ ਮੈਨੂੰ ਇਹ ਨਹੀਂ ਪਤਾ ਹਾਂ ਤੇ ਉਹ ਕਬੂਤਰ ਵੀ ਆਹ ਵੀ ਆ ਵੀ ਇਹ ਕਿੱਧਰ ਕਿਵੇਂ ਆ ਗਿਆ ਇੱਧਰ ਮੇਰਾ ਨਾ ਜੀਵਾਂ ਨਾਲ ਪਿਆਰ ਹੈ ਜੀ ਜੀ ਵੀ ਜਿਹੜਾ ਕਿ ਜੀਵ ਆ ਜਿਹੜਾ ਬੇਜ਼ਬਾਨ ਹੈਗਾ ਜੀ ਮੇਰਾ ਉਹਨਾਂ ਨਾਲ ਪਿਆਰ ਹੈ ਜੀ ਤੇ ਘੋੜਾ ਇੱਕ ਜਾਨਵਰ ਹੈ ਜਾ ਵੀ ਤੁਸੀਂ ਵੇਖ ਲਓ ਵੀ ਗੁਰੂ ਗੋਬਿੰਦ ਸਿੰਘ ਜੀ ਜੀ ਇੱਧਰ ਬਾਬਾ ਰਾਮਦੇਵ ਜੀ ਇੱਧਰ ਬਾਬਾ ਸਾਡੇ ਖਾਟੂ ਸ਼ਾਮ ਜੀ ਹਿੰਦੂ ਧਰਮ ਦੇ ਉੱਧਰ ਸੂਰੀ ਦੇਵਤਾ ਵੀ ਸਾਰਿਆਂ ਦਾ ਮੇਲ ਖਾਂਦਾ ਹੈ ਇੱਕ એનર્ਜੀ ਮਿਲਦੀ ਇਹਨਾਂ ਤੋਂ ਇਹਨਾਂ ਨੂੰ એનર્ਜੀ ਮਿਲਦੀ ਹੈ ਤੇ ਪਰਮਾਤਮਾ ਜੇ ਇਹਨਾਂ ਨੂੰ ਇੱਕ ਗੱਲ ਬਣੀ ਆਈ ਹੈ ਜੇ ਗੁਰੂ ਗੋਬਿੰਦ ਸਿੰਘ ਜੀ ਜ਼ਿਆਦਾ ਖੁਸ਼ ਹੁੰਦੇ ਨੇ ਪਹਿਲਾਂ ਤਾਂ ਉਹਨਾਂ ਨੂੰ ਪੁੱਤ ਦਿੰਦੇ ਆ ਦੁੱਧ ਦਿੰਦੇ ਆ ਜੀ ਜੇ ਉਦੋਂ ਜ਼ਿਆਦਾ ਖੁਸ਼ ਹੋ ਜਾਂਦੇ ਫਿਰ ਘੋੜਾ ਦੇ ਦਿੰਦੇ ਆ ਘੋੜਾ ਦੇ ਤੇ ਮੈਂ ਕਹਿੰਦਾ ਵੀ ਮੇਰੇ ਤੇ ਉਹਨਾਂ ਦੀ ਕਿਰਪਾ ਵੀ ਸਾਰਾ ਕੁਝ ਹੀ ਆ ਹਾਂਜੀ ਘਰੇ ਹਨਾ ਹਾਂ ਹੁਣ ਤੁਸੀਂ ਆਹ ਦੇਖ ਲਓ ਆ ਬਸ਼ੇਰੇ ਦੀ ਗੱਲ ਕਰਦੇ ਆਪਾਂ ਇਹਦਾ ਖਾਨਦਾਨ ਵੇਖ ਲਓ ਕਿੱਡਾ ਨਜ਼ਾਰੇਦਾਰ ਹੈ ਬਾਈ ਜੀ ਨੇ ਰੋਹੀਗੜ੍ਹ ਦਾ ਵੱਡਾ ਘੋੜਾ ਲਿਆਂਦਾ ਉਹਦਾ ਬੱਚਾ ਲਿਆਂਦਾ ਜਾਫਰ ਉੱਥੋਂ ਬਲੱਡ ਲਾਈਨ ਹੋਰ ਲਾਈਨ ਚੱਲ ਪਈ ਪਿੱਛੋਂ ਜੀ ਜੀ ਪਿੱਛੋਂ ਹੋਰ ਲਾਈਨ ਪਾਈ ਵਾਲੇ ਘੋੜੇ ਦੇ ਪਿਛਲੀ ਲਾਈਨ ਚੱਲ ਪਈ ਜੀ ਇਹਦਾ ਜਿਹੜਾ ਨਾਨਾ ਉਹ ਖਾਟ ਵਾਲਾ ਬਾਈ ਜੀ ਕੋਲ ਚੈਂਪੀਅਨ ਰਿਹਾ ਉਹ ਵੀ ਨੁਕਰਾ ਚਾਰ ਪੰਜ ਵਾਰੀ ਚੈਂਪੀਅਨ ਰਿਹਾ ਬਾਈ ਜੀ ਕੋਲੇ ਦੋਨੇ ਪਾਸੇ ਇਹਦੀ ਮਾਂ ਵੀ ਨੁਕਰੀ ਜੀ ਵੀ ਸਾਰਾ ਵੀ ਇੱਕ ਆਪਾਂ ਕਹਿ ਦਿੰਦੇ ਨੇ ਵੀ ਖਾਨਦਾਨੀ ਨੁਕਰਾ ਤੇ ਕਿਰਪਾ ਦਾਤੇ ਦੀ ਕਿੰਨੀ ਉਮਰ ਹੋ ਗਈ ਆ ਬਰਾੜ ਸਾਹਿਬ ਤੇ ਕਿੰਨਾ ਕੱਦ ਹੋ ਗਿਆ ਇਹਦਾ ਇਹ ਤਾਂ ਜੀ ਸਹੀ ਅੱਜ ਦੀ 27 ਮਹੀਨੇ ਉਮਰ ਹੋ ਗਈ 28ਵਾਂ ਮਹੀਨਾ ਲੱਗ ਗਿਆ ਜੀ 27 ਮਹੀਨੇ ਪੂਰੀ ਉਮਰ ਹੋ ਗਈ ਇਹਦੀ ਹਜੇ ਤੱਕ ਦੋ ਦੰਦ ਦੀ ਮੈਲ ਵੀ ਦੋ ਦੰਦ ਵਾਲੀ ਮੈਲ ਨਹੀਂ ਆਈ ਜੀ ਨਕਾਂ ਦਾ ਦੁੱਧ ਦੰਦ ਹੈ ਜੀ ਦੁੱਧ ਦੰਦ ਬੱਚਾ ਹੈ ਦੁੱਧ ਦੰਦ ਬੱਚਾ ਜੀ ਤੇ ਹਾਈਟ ਤੁਹਾਡੇ ਸਾਹਮਣੇ ਜੀ 65 ਪਲੱਸ ਹੈ ਜੇ ਲੋਕਾਂ ਵਾਂਗੂ ਨਾਪਣਾ ਹੋਵੇ ਫਿਰ ਤਾਂ 66 ਹੀ ਹੈ ਜੀ ਪਰ ਨਾ 65 ਤੋਂ ਤਾਂ ਬਾਹਰ ਹੀ ਬਾਹਰ ਹੈ ਜੀ ਫਿਰ ਵੱਡੀ ਗੱਲ ਇਹ ਜੀ ਸਪੋਟਲੈਸ ਹੈ ਨਹੀਂ ਤਾਂ ਅੱਜ ਕੱਲ੍ਹ ਵੇਖੋ ਦੂਜਾ ਨਵਾਂ ਟ੍ਰੈਂਡ ਚੱਲਿਆ ਵੀ ਅੱਧੇ ਦੇ ਘੋੜੇ ਘੋੜੀਆਂ ਛਿੱਲੇ ਪਏ ਹੈ ਕੋਈ ਪੌੜੀਆਂ ਦਾ ਸਾਫ਼ ਸੁਥਰਾ ਜੀ ਕੋਈ ਛਿਪਕਾ ਨਹੀਂ ਗਾ ਆਪੇ ਫਿਰ ਬਰੀਡਿੰਗ ਵਾਸਤੇ ਜੀ 3 ਪੀੜ੍ਹੀਆਂ ਤੋਂ ਨੁਕਰਾ ਬਲੱਡ ਜੀ ਮਾਂ ਨੁਕਰੀ ਪਿਓ ਨੁਕਰਾ ਨਾਨਾ ਨੁਕਰਾ ਦਾਦਾ ਨੁਕਰਾ ਜੀ ਇਸ ਕਰਕੇ ਜਿਹੜੀ ਬਰੀਡਿੰਗ ਵਾਸਤੇ ਬਹੁਤ ਵਧੀਆ ਘੋੜਾ ਰਹੂਗਾ ਜੀ ਇਸ ਕਰਕੇ ਆਪ ਵੀ ਸਾਫ਼ ਸੁਥਰਾ ਅਤੇ ਛਿਪਕੇ ਤੋਂ ਰਹਿਤਾ ਜੀ ਬਰਾੜ ਸਾਹਿਬ ਇਹ ਸਭ ਤੋਂ ਵੱਡੀ ਗੱਲ ਇਹ ਹੈ ਵੀ ਕੋਈ ਘੋੜੇ ਵਾਲਾ ਬੰਦਾ ਜਦੋਂ ਦੂਜੇ ਘੋੜੇ ਵਾਲੇ ਨੂੰ ਕਹਿੰਦਾ ਹੈ ਕਿ ਆਹ ਬਹੁਤ ਵਧੀਆ ਰਹੂਗਾ ਤਾਂ ਫਿਰ ਉਹ ਵਾਕਈ ਗੱਲ ਹੁੰਦੀ ਹੈ ਕੋਈ ਨਹੀਂ ਆਮ ਤੌਰ 'ਤੇ ਮੈਂ ਇਹ ਗੱਲ ਕਹਿਣ 'ਚ ਮੈਨੂੰ ਕੋਈ ਝਿਜਕ ਨਹੀਂ ਹਾਂਜੀ ਘੋੜੇ ਵਾਲੇ ਤੋਂ ਦੂਜੇ ਦੇ ਘੋੜੇ ਦੀ ਸਿਫਤ 'ਚ ਸ਼ਬਦ ਰੁਕ ਜਾਂਦੇ ਆ ਮੂੰਹ 'ਚ ਪਤਾ ਨਹੀਂ ਖੁਸ਼ਕ ਜੀ ਹੋ ਜਾਂਦੀ ਜੀਭ ਜਦੋਂ ਦੂਜੇ ਦੇ ਘੋੜੇ ਦੀ ਸਿਫਤ ਕਰਨੀ ਪੈਂਦੀ ਤਾਂ ਜੀਭ ਖੁਸ਼ਕ ਹੋ ਜਾਂਦੀ ਹੈ ਅਸਲ ਗੱਲ ਕੀ ਹੈ ਕਾਕਾ ਸੁਰਜਿੰਦਰ ਜੀ ਜੀ ਵੀ ਜੋ ਚੀਜ਼ ਚੰਗੀ ਹੈ ਜੀ ਮੰਨ ਕੇ ਚੱਲੋ ਕੋਈ ਵੀ ਘੋੜਾ ਜਾਂ ਘੋੜੀ ਹੈ ਜੀ ਆਪਾਂ ਨੂੰ ਇੱਕ ਵਾਰ ਕਿਸੇ ਬੰਦੇ ਨਾਲ ਆਪਣੀ ਉਹਦੇ ਨਾਲ ਅੰਡਰਸਟੈਂਡਿੰਗ ਨਹੀਂ ਬਣਦੀ ਜੀ ਆਪਾਂ ਇੱਕ ਜਣਾ ਕਹਿ ਦਿਆਂਗੇ ਵੀ ਯਾਰ ਫਲਾਣੇ ਦੀ ਘੋੜੀ ਨਹੀਂ ਚੰਗੀ ਘੋੜਾ ਨਹੀਂ ਚੰਗਾ ਪਰ ਉਹਨੂੰ ਜੱਗ ਤਾਂ ਜਾਣਦਾ ਫਿਰ ਅਗਲਾ ਗੇਟ 'ਚ ਜਾਣ ਸਾਰ ਗਾਲਾਂ ਕੱਢਦੇ ਵੀ ਯਾਰ ਉੱਥੇ ਤਾਂ ਝੂਠ ਮਾਰੀ ਜਾਂਦਾ ਸੀ ਜੇ ਵੇਖੋ ਜੇ ਘੋੜਾ ਸਪੋਟਲੈਸ ਹੈ ਤੇ ਮੈਂ ਕਹਾਂ ਵੀ ਇਹਦਾ ਛਿਪਕੇ ਦਾ ਭਰਿਆ ਪਿਆ ਜੀ ਤੁਸੀਂ ਬਾਹਰ 'ਚ ਕਹੋਗੇ ਯਾਰ ਬਾਈ ਦੀ ਪਤਾ ਨਹੀਂ ਇਹਦਾ ਕੀ ਦੁਸ਼ਮਣੀ ਹੈ ਐਵੇਂ ਮੂੰਹ ਕਾਲਾ ਕਰੀ ਜਾਂਦਾ ਜੀਭ ਕਾਲੀ ਕਰੀ ਜਾਂਦਾ ਘੋੜੇ 'ਚ ਤੱਕ ਡਿਮਕਣਾ ਵੀ ਜੇ ਚੀਜ਼ ਚੰਗੀ ਹੈ ਜੀ ਉਹਨੂੰ ਤਾਂ ਜੱਗ ਜਾਣਦਾ ਵੇਖੋ ਅੱਜ ਕੱਲ੍ਹ ਹਰੇਕ ਆ ਮੋਬਾਈਲ ਤੇ ਫੇਸਬੁੱਕ ਤੇ ਜ਼ਮਾਨਾ ਜਿਹੜਾ ਟ੍ਰੈਂਡ ਚੱਲਿਆ ਅੱਜ ਕੱਲ੍ਹ ਬੱਚਾ ਬਰਥ ਤੋਂ ਲੈ ਕੇ ਜੀ ਉਦੋਂ ਦੀਆਂ ਹਰੇਕ ਬੰਦੇ ਕੋਲੇ ਫੋਟੋਜ਼ ਹੈ ਵੀਡੀਓਜ਼ ਹੈ ਜੀ ਇਹਦੇ ਚਨਾ ਦਾ ਝੂਠ ਚੱਲ ਸਕਦਾ ਕੋ ਹੁਣ ਤਾਂ ਉਮਰ ਦਾ ਵੀ ਚੱਲਣੋਂ ਹਟ ਗਿਆ ਦਿਨ ਵੀ ਨਹੀਂ ਜੀ ਇੱਕ ਦਿਨ ਅਸੀਂ ਕਿਸੇ ਬੰਦੇ ਤੋਂ ਬਾਈ ਪਰਮਜੀਤ ਤੋਂ ਪਟਿਆਲੇ ਤੋਂ ਘੋੜੀ ਬਸ਼ੇਰੀ ਲੈਣੀ ਬਾਈ ਚ ਮਿਲਦੀ ਐਸ ਐਚ ਓ ਸਾਹਿਬ ਵਾਸਤੇ ਜੀ ਉਹ ਕਿਤੇ ਪੰਮੇ ਨੂੰ ਭੁਲੇਖਾ ਰਹਿ ਗਿਆ ਬਾਈ ਨੂੰ ਮਹੀਨੇ ਕਰਾ ਉਹਦਾ ਮੁੰਡਾ ਤਾਂ ਨਹੀਂ ਜੀ ਜਿੱਡੇ ਜੰਮੀ ਆ ਮੇਰੇ ਕੋਲੇ ਆ ਸੀ ਇਸ ਦਿਨ ਦੀ ਫੋਟੋ ਹੈ ਬਾਈ ਇਹਦਾ ਵੀ ਹੋ ਸਕਦਾ ਵੀ ਮੈਨੂੰ ਕੋਈ 20 ਦਿਨਾਂ ਦਾ ਫਰਕ ਰਹਿ ਗਿਆ ਜਾਂ ਮਿਸਟੇਕ ਹੋ ਗਈ ਪਰ ਯਾਨੀ ਅੱਜ ਝੂਠ ਨਹੀਂ ਚੱਲ ਸਕਦਾ ਇਸ ਲਾਈਨ 'ਚ ਘੋੜਾ ਲਾਈਨ ਜਦੋਂ ਹੁਣ ਮੰਨ ਲਓ ਘਰੇ ਬਸ਼ੇਰੀ ਆਈ
ਉਹ ਜਿੱਦੇ ਬਸ਼ੇਰੀ ਆਉਂਦੀ ਆ ਬਸ਼ੇਰਾ ਆਉਂਦਾ ਅਗਲਾ ਉੱਦੇ ਹੀ ਕਹਿੰਦਾ ਉਹਦੀ ਵੀ ਫੁੱਟ ਪਾ ਆਉਂਦਾ ਜੇ ਉਹ ਨਹੀਂ ਪਾਉਂਦਾ ਤਾਂ ਘੋੜੇ ਵਾਲਾ ਪਾ ਆਉਂਦਾ ਫਲਾਨਿਆਂ ਦੇ ਘਰੇ ਆ ਗਿਆ ਤੇ ਉਸੇ ਨੇ ਵੱਡਾ ਹੋਣਾ ਤੇ ਹੁਣ ਸਾਲ ਨੂੰ ਜਾ ਕੇ ਡੇਢ ਸਾਲ ਨੂੰ ਜਾ ਕੇ ਅਗਲਾ ਕਹੇ ਸਾਲ ਦੀ ਅਗਲਾ ਯਾਰ ਡੇਢ ਸਾਲ ਪਹਿਲਾਂ ਤਾਂ ਫਲਾਨੇ ਫੋਟੋ ਪਾਈ ਸੀ ਵੀ ਹੁਣ ਉਹ ਗੱਲ ਤਾਂ ਰਹੀ ਨਹੀਂ ਗਈ ਤੇ ਆਪਾਂ ਮਾੜਾ ਜਿਹਾ ਫਾਰਮ ਤੇ ਗੇੜਾ ਵੀ ਮਾਰ ਲਈਏ ਤੇ ਇੱਕ ਸਭ ਤੋਂ ਵੱਡੀ ਗੱਲ ਮੈਂ ਇਹ ਦੱਸਦਾ ਵੀ ਘੋੜਾ ਪਹਿਲਾਂ ਸਟਾਲੀਅਨ ਹੈ ਨਾ ਜੀ ਆਪਣੀ ਹਾਂਜੀ ਪਹਿਲਾਂ ਜੀ ਪਹਿਲਾਂ ਸਟਾਲੀਅਨ ਆ ਪੰਡਤਾਂ ਦੇ ਘਰੇ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਪਹਿਲਾਂ ਸਟਾਲੀਅਨ ਨੇ ਨੇੜੇ ਤੇੜੇ ਚਰਚਾ ਛੇੜਤੀ ਹੈ ਸੋਸ਼ਲ ਮੀਡੀਆ ਤੋਂ ਬਿਨਾਂ ਹੀ ਅੱਜ ਹੀ ਘੋੜੀਆਂ ਬਹੁਤ ਚੰਗੀਆਂ ਆ ਰਹੀਆਂ ਹੈ ਨਾ ਮੇਰੇ ਹਿਸਾਬ ਨਾਲ ਹਰਿਆਣੇ ਤੋਂ ਦਮਦਮੇ ਤੋਂ ਆਪਣੇ ਬਾਈ ਦਾਰਾ ਸਿੰਘ ਜੀ ਦੀ ਘੋੜੀ ਮੇਟ ਕਰਾਈ ਕੱਲ ਜੀ ਅੱਜ ਆਲਮਾਲੇ ਤੋਂ ਆਈ ਹੋਈ ਹੈ ਜੀ ਇੱਕ ਹਿਸਾਰ ਤੋਂ ਆਈ ਸੀਗੀ ਜੀ ਤੇ ਲੋਕਲ ਵੀ ਆ ਗਏ 12 ਘੋੜੀਆਂ ਵੀ ਆਪਾਂ ਮੇਟ ਕਰਾ ਦਿੱਤੀਆਂ ਹੁਣ ਤੱਕ ਬਗੈਰ ਵੀ ਕਿਸੇ ਗੱਲਬਾਤ ਤੋਂ ਹਾਂ ਵੀ ਬਗੈਰ ਐਡਵਰਟਾਈਜ਼ਮੈਂਟ ਤੋਂ ਆਪਾਂ ਕਹਿ ਸਕਦੇ ਹਾਂ ਹੁਣ ਤਾਂ ਵੀ ਜਦੋਂ ਦਾ ਆਪਾਂ ਸ਼ੁਰੂ ਕੀਤਾ ਹੈ ਨਾ ਉਦੋਂ ਦਾ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਘੋੜੇ ਦੀ ਆਪਾਂ ਉਦੋਂ ਮੇਲਾ ਵੀ ਨਹੀਂ ਲੱਗਿਆ ਹਾਂਜੀ ਨਹੀਂ ਲੱਗਿਆ ਮੇਲੇ ਲੱਗੇ ਮੇਲੇ ਵੀ ਤੋਂ ਪਹਿਲੇ ਲੱਗਾ ਹਟੇ ਹਾਂਜੀ ਮੇਲੇ ਪਹਿਲਾਂ ਲੱਗਾ ਹਟੇ ਜੀ ਹੁਣ ਆਹ ਘੋੜੀ ਮਿਲਣ ਵਾਸਤੇ ਆਈ ਜੀ ਜੀ ਆਹ ਦੇਖੋ ਜੀ ਇਹ ਆਲਮਾਲੇ ਤੋਂ ਆਈ ਜੀ ਆਹ ਆਲਮਾਲੇ ਤੋਂ ਇਹ ਘੋੜੀ ਵੀ ਬਹੁਤ ਚੰਗੀ ਹੈ ਹਨਾ ਹਾਂ ਇਹ ਜੀ ਇੱਕ ਉਧਰ ਖੜੀ ਹੈ ਦਮਦਮੇ ਤੋਂ ਆਈ ਹੈ ਕੰਨ ਪ੍ਰੀਤ ਮਾੜਾ ਜਿਹਾ ਦੇਖੀ ਕੰਨਾਂ ਦੇ ਨੇੜੇ ਜੇ ਕਰੀ ਮਾੜਾ ਜਿਹਾ ਕੈਮਰਾ ਜਾ ਓਏ ਮਾੜਾ ਜਿਹਾ ਕਰੀ ਜ਼ੂਮ ਜਾ ਕਰੀ ਓਏ ਇਹ ਕੰਨ ਬੜੇ ਇਹ ਆ ਬੱਚੀ ਕੇ ਕਿਹਦੀ ਆ ਮਗਰ ਇਹਦੇ ਇਹ ਬੇਤਾਬ ਦੀ ਬੇਤਾਬ ਅੰਕਲ ਵਾਲੇ ਤੋਂ ਕੋਈ ਆ ਬਾਈ ਜਸਪਾਲ ਸਿੰਘ ਕਮਾਲ ਕਰਤੀ ਵੀ ਫਿਰਦਾ ਜਮਾ ਨੇੜੇ ਤੇੜੇ ਹੀ ਫਿਰਦੇ ਆਪਾਂ ਆ ਮੈਂ ਦੋਸਤਾਂ ਨੂੰ ਦੱਸਣਾ ਚਾਹੁੰਦਾ ਕਿ ਅੰਕਲ ਜਸਪਾਲ ਬਰਾੜ ਸਾਹਿਬ ਹੁਣਾਂ ਕੋਲੇ ਇੱਕ ਘੋੜਾ ਸੀ ਬੇਤਾਬ ਜਿਹੜਾ ਅੱਜ ਕੱਲ੍ਹ ਸਲਮਾਨ ਖਾਨ ਕੋਲੇ ਚਲਿਆ ਗਿਆ ਜੀ ਸਲਮਾਨ ਖਾਨ ਕੋਲੇ ਚਲਿਆ ਗਿਆ ਉਹ ਘੋੜਾ ਤੇ ਉਹ ਘੋੜੇ ਦੀ ਆ ਬੱਚੀ ਆ ਇਸ ਘੋੜੀ ਦੇ ਮਗਰ ਤੇ ਹੁਣ ਇਹ ਘੋੜੀ ਮੇਟ ਹੋ ਗਈ ਆ ਜੀ ਵੀ ਆਪਾਂ ਇਹ ਕਹਿ ਸਕਦੇ ਵੀ ਜਿਹੜੇ ਬੰਦਿਆਂ ਦੀ ਇਹ ਘੋੜੀ ਆ ਉਹ ਚੰਗੇ ਪਾਰਖੂ ਆ ਪਹਿਲਾਂ ਤੋਂ ਚੰਗਾ ਘੋੜਾ ਹੀ ਛੱਡਦੇ ਆ ਹਾਂਜੀ ਚੰਗੇ ਘੋੜੇ ਤੋਂ ਹੀ ਘੋੜੀ ਕ੍ਰੋਸ ਕਰਾਉਂਦੇ ਹਾਂ ਵੀ ਜੇ ਇਹ ਬੰਦਿਆਂ ਦੀ ਘੋੜੀ ਆਉਣਾ ਮੇਰੇ ਹਿਸਾਬ ਨਾਲ ਵੀ ਤੁਹਾਡੀ ਵੱਡੀ ਜਿੱਤ ਹੀ ਕਹਿ ਸਕਦੇ ਆ ਹਨਾ ਹਾਂਜੀ ਹਾਂਜੀ ਇੱਕ ਆ ਇਧਰ ਆ ਦੇਖੋ ਜੀ ਇਹ ਘੋੜੇ ਦੀ ਮਾਂ ਜੀ ਜੀ ਤੇ ਆ ਭਰਾ ਹੁੰਦਾ ਇਹ ਬੇਤਾਬ ਦਾ ਬੱਚਾ ਜੀ ਇਹ ਵੀ ਬੇਤਾਬ ਦਾ ਬੱਚਾ ਹਾਂਜੀ ਇਹ ਆਪਣੇ ਘਰ ਦੀ ਆ ਜੀ ਹਾਂ ਘਰ ਦੀ ਜੀ ਅੱਛਾ ਇਹ ਆਪਣੇ ਘਰ ਦੀ ਆ ਤੇ ਆ ਵੀ ਉਰੇ ਬੇਟਾ ਉਰੇ ਆ ਉਰੇ ਆਓ ਤਾਂ ਬਾਦਸ਼ਾਹ ਜਿਹੜਾ ਅੱਛਾ ਜਿਹੜਾ ਆਪਣੇ ਕੋਲੇ ਉਹ ਘੋੜਾ ਹਾਂਜੀ ਹਾਂਜੀ ਉਹਦਾ ਨਾਂ ਕੀ ਆ ਰਾਜਾ ਉਹਦਾ ਨਾਂ ਰਾਜਾ ਉਹ ਰਾਜੇ ਦੀ ਮਾਂ ਆ ਖੜੀ ਆਪਣੇ ਕੋਲੇ ਸਵੀਟੀ ਹੈ ਜੀ ਠੀਕ ਆ ਤੇ ਇਹਦਾ ਆਪਾਂ ਇਹ ਇਹਦਾ ਭਾਈ ਹੈ ਜੀ ਭਾਈ ਆ ਤੇ ਪਿਓ ਵਾਲੇ ਪਾਸੇ ਇਹ ਬੇਤਾਬ ਬੇਤਾਬ ਦਾ ਹੈ ਠੀਕ ਬਾਦਸ਼ਾਹ ਜੀ ਠੀਕ ਆ ਜੀ ਆਜੋ ਵੀ ਪ੍ਰੀਤ ਆਪਾਂ ਅਗਲੇ ਖਾਨੇ 'ਚ ਵੀ ਚੱਲਦੇ ਆ ਹੁਣ ਕਈ ਆ ਜਾਨਵਰ ਇੱਥੇ ਸਾਰੇ ਹੀ ਵੇਖਦੇ ਆ ਆਜੋ ਆਜੋ ਪੰਡਿਤ ਜੀ ਆਜੋ ਨੇੜੇ ਆਜੋ ਆਜੋ ਬਾਈ ਜੀ ਤੇ ਮੈਂ ਇੱਕ ਜਾਣ ਪਛਾਣ ਵਾਸਤੇ ਹੋਰ ਦੱਸਦਿਆਂ ਕਿ ਪੰਡਿਤ ਸ਼ਾਮ ਲਾਲ ਜੀ ਅਸਲ ਦੇ ਵਿੱਚ ਸੈਕਟਰੀ ਆ ਪੰਚਾਇਤ ਸੈਕਟਰੀ ਆ ਤੇ ਬਾਈ ਹੁਣੀ ਮੈਥੋਂ ਆਫ ਦਾ ਰਿਕਾਰਡ ਮੈਨੂੰ ਗੱਲਾਂ ਦੱਸਦੇ ਸੀ ਕਹਿੰਦੇ ਵੀ ਜਦੋਂ ਸਾਰਾ ਦਿਨ ਥਕਾਨ ਵਾਲਾ ਕੰਮ ਆ ਹਿਸਾਬ ਕਿਤਾਬ ਦਾ ਕਾਗਜ਼ਾਂ ਪੱਤਰਾਂ ਦਾ ਕੰਮ ਹੀ ਇਹੋ ਜਿਹਾ ਹੁੰਦਾ ਬਈ ਬੰਦੇ ਨੂੰ ਟੋਕਰਾ ਸਾਰੀ ਦਿਹਾੜੀ ਚਕਾਈ ਰੱਖਤਾ ਉਹ ਘੱਟ ਥੱਕਦਾ ਜਿਹੜਾ ਕਾਗਜ਼ ਪੱਤਰ ਚਕਾਈ ਰੱਖੋ ਬਾਹਲਾ ਥੱਕ ਜਾਂਦਾ ਹੈ ਨਾ ਕਿ ਇੱਕ ਗੁੰਮ ਹੋ ਗਿਆ ਇੱਕ ਅੰਕੜਾ ਇੱਧਰ ਉੱਧਰ ਲਿਖਿਆ ਗਿਆ ਤਾਂ ਸਾਰਾ ਕੁਛ ਹੀ ਹੋ ਜਾਂਦਾ ਤੇ ਇਹ ਬਾਈ ਹੁਣੀ ਕਹਿੰਦੇ ਵੀ ਜਦੋਂ ਘੋੜਿਆਂ 'ਚ ਆ ਜਾਈਦਾ ਤਾਂ ਸਾਰਾ ਥਕੇਮਾ ਲਹਿ ਜਾਂਦਾ ਹਾਂਜੀ ਤੇ ਆਹ ਜੀ ਇਹ ਪ੍ਰਿੰਸ ਆਪਣੇ ਪ੍ਰਿੰਸ ਡੋਡਾ ਵਾਲੇ ਪ੍ਰਿੰਸ ਦੀ ਬੱਚੀ ਵੱਡੀ ਆਹ ਬੇਤਾਬ ਦਾ ਬੱਚਾ ਜੀ ਅੱਛਾ ਇਹ ਵੀ ਬੇਤਾਬ ਦਾ ਬੱਚਾ ਬੇਤਾਬ ਦਾ ਮੇਰੀਆਂ 6 ਘੋੜੀਆਂ ਬੇਤਾਬ ਤੋਂ ਗੱਬਣ ਹੈ ਜੀ ਤੇ ਇੱਕ ਹੈਰਾਨਗੀ ਵਾਲੀ ਗੱਲ ਦੇਖੋ ਜੀ ਜਦੋਂ ਘੋੜੀ ਮਿਲਾਉਣ ਜਾਂਦੇ ਸੀ ਸਾਡੀ 6ਵੀਂ ਵਾਰੀ ਹੁੰਦੀ ਸੀ ਜੀ ਬਾਈ ਜਸਪਾਲ ਸਿੰਘ ਹੋਰ ਮਿਲਾ ਕੇ ਭੇਜ ਦਿੰਦੇ ਸੀ ਤੇ ਉਹ ਗੱਡੀ ਤੇ ਚੜ ਕੇ ਵਾਪਸ ਆ ਜਾਂਦੀ ਸੀ ਸਾਰੀਆਂ ਘੋੜੀਆਂ ਮੇਰੀਆਂ ਗੱਬਣ ਹੈ ਜੀ ਹਾਂ ਬੇਟਾ ਸਾਰੀਆਂ ਗੱਬਣ ਹੈ ਜੀ ਅੱਛਾ 6 ਮਤਲਬ ਅੰਕਲ ਜੀ ਇੰਨੀਆਂ ਘੋੜੀਆਂ ਪੈ ਜਾਂਦੀਆਂ ਸੀ ਉਹਨੂੰ ਉਹ ਚਲੇ ਗਏ ਅੰਕਲ ਜੀ ਉਧਰ ਜਸਪਾਲ ਜੀ ਕੋਈ ਨਾ ਉਹਦੇ ਨਾਲ ਉਧਰ ਕਾ ਜਾ ਕੇ ਗੱਲ ਕਰਦੇ ਅੱਛਾ ਉਹਨੂੰ ਹਰ ਰੋਜ਼ ਦੀਆਂ 5-5 6-6 ਘੋੜੀਆਂ ਹਾਂਜੀ ਹਾਂਜੀ ਮਤਲਬ ਮੇਰਾ 6-7 ਨੰਬਰ ਹੁੰਦਾ ਸੀ ਜੀ ਘੋੜੀ ਇੱਕ ਵਾਰੀ ਤੇ ਹਰੇਕ ਵਾਰੀ ਮੇਰੇ ਕੋਲ ਘੋੜੀਆਂ 6 ਮੈਨੂੰ ਤੇ ਜੰਪ ਤੇ ਗੱਬਣਾ ਆ ਵੀ ਗੱਬਣਾ ਜੀ ਨੂੰ ਆਪਾਂ ਜੀ ਛੱਡਿਆ ਹੋਊਗਾ 7ਵੇਂ ਮਹੀਨੇ ਪਹਿਲੀ ਘੋੜੀ ਮਲਾਈ ਜੀ ਜੀ ਤੇ 8ਵੇਂ 'ਚ ਫੇਰ ਇੱਕ ਤੇ 9ਵੇਂ 'ਚ ਫੇਰ ਇੱਕ ਜੀ ਤੇ 10ਵੇਂ ਮਹੀਨੇ ਇਕੱਲੇ 'ਚ 60 ਘੋੜੀਆਂ ਜੀ ਤੇ 10 ਜਨਵਰੀ ਨੂੰ ਆਪਾਂ ਸੇਲ ਕਰਤਾ ਜੀ ਤੇ 500 ਤੇ 45 ਘੋੜੀਆਂ ਕ੍ਰੋਸ ਕਰਾਈਆਂ ਜੀ ਜਿਹਦੇ 'ਚੋਂ 450 ਘੋੜੀ ਗੱਬਣਾ ਬੱਲੇ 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 ਤੇ 450 ਘੋੜੀ ਗੱਬਣਾ ਤੇ ਮਾਲਕ ਕਿਰਪਾ ਕਰੇ 450 ਬੱਚਾ ਜਿਹੜਾ ਉਹ ਸਿਰੇ ਲੱਗ ਜੂਗਾ ਹਨਾ ਵੀ ਚਲੋ ਵਿੱਚ ਸਾਰੇ ਤਾਂ ਫਲ ਤਾਂ ਦਰਖਤ ਦੇ ਵੀ ਨਹੀਂ ਪੱਕਦੇ ਯਾਨੀ ਕਿ ਉਹਦੇ 'ਚੋਂ ਮੰਨ ਕੇ ਚਲੋ ਐਵਰੇਜ 100 ਬੱਚਾ ਦਾ ਮੈਕਸਿਮਮ ਚੰਗਾ ਆਊ ਜੀ ਜਿਹੜਾ ਟੋਪਰ
ਜੇਕਰ ਵੇਖੋ ਜੀ ਬੱਚਾ ਜਿਸ ਅਜੇ ਤੱਕ 2.5 ਮਹੀਨਿਆਂ ਦਾ ਹੋਇਆ ਜੇਕਰ 4.25 ਲੱਖ ਰੁਪਏ ਦਾ ਬੱਚਾ ਵਿਕਦਾ ਜੀ ਤਾਂ ਚੰਗਾ ਕਰਕੇ ਲੈਂਦਾ ਜੀ ਅੱਜ ਕੋਈ ਹੁਣ ਗੋਪੀ ਜੀ ਬਾਹ ਵਾਲੇ ਅਖੜੇ ਇਹਨਾਂ ਦੀ ਘੋੜੀ ਵੀ ਆਪਣੇ ਇੱਥੋਂ ਮੇਟ ਹੋ ਕੇ ਗਈ ਹੈ ਜੀ ਪਹਿਲਾਂ ਉਧਰੋਂ ਆਪਣੇ ਬਾਈ ਜਸਪਾਲ ਜੀ ਬਤਾਵ ਤੋਂ ਮਿਲਦੀ ਰਹੀ ਹੈ ਉਸ ਤੋਂ ਬਾਅਦ ਇਹ ਕਹਿੰਦੇ ਵੀ ਆਪਾਂ ਇੱਥੇ ਮਿਲਾਉਣੀ ਹੈ ਕਿਉਂਕਿ ਰਿਕਮੈਂਡੇਸ਼ਨ ਬਾਈ ਜੀ ਇਹ ਵੀ ਪੁਰਾਣੇ ਕਰਿੰਦੇ ਆ ਉਹ ਜੀ ਬਹੁਤ ਹਨਾ ਬਹੁਤ ਪੁਰਾਣੇ ਬਾਈ ਵੀ ਆਈ ਘੋੜੀ ਇਹਨਾਂ ਦੀ ਵੀ ਤੇ ਇਹਨਾਂ ਦੀ ਘੋੜੀ ਵੀ ਮੈਂ ਤੁਹਾਨੂੰ ਦਿਖਾਉਣਾ ਤੁਹਾਨੂੰ ਮੈਂ ਬਾਹਰ ਕੱਢ ਕੇ ਦਿਖਾਉਂਗਾ ਘੋੜੀ ਕਮਾਲ ਆ ਉਹ ਹੈਗੀ ਰੌਲੀ ਵਾਲੇ ਦੀ ਹਨਾ ਉਹ ਵੀ ਬਾਹਰ ਕੱਢ ਕੇ ਤੇ ਆਹ ਆਹ ਘੋੜੀ ਇਹ ਕਿਹਨਾਂ ਮੈਂ ਸੂਰੇ ਵਾਲੀ ਲੈਂਦੀ ਹੈ ਜੀ ਇਹ ਆਪਣੀ ਹੋਈ ਹੈ ਇਹ ਆਪਣੀ ਹੈ ਜੀ ਆਪਣੇ ਫਾਰਮ ਦੀ ਆਪਣੇ ਫਾਰਮ ਦੀ ਜੀ ਤੇ ਇਹ ਆਪਣੇ ਜੀ ਐਸੇ ਵਿਸ਼ੇਰੇ ਤੋਂ ਆਪਣੇ ਤੋਂ ਠੀਕ ਹੈ ਜੀ ਤੇ ਇੱਕ ਇਹਨਾਂ ਚੋਂ ਪੁਰਾਣੀ ਕਿਹੜੀ ਹੈ ਜਿਹੜੀ ਸਭ ਤੋਂ ਪਹਿਲੀਆਂ ਦੀ ਹੈ ਜੀ ਇਹਦੀ ਆ ਬੱਚੀ ਦਰਸ਼ਨ ਸਿੰਘ ਮੰਦਿਰ ਨੇ ਚੇਅਰਮੈਨ ਸਾਹਿਬ ਜੀ ਬਿੱਲੀ ਉਹ ਐਸੇ ਘੋੜੀ ਦੀ ਹੈ ਅੱਛਾ ਜੀ ਫਰੀਦਕੋਟ ਫਸਟ ਆਈ ਸੀ ਜਿਹੜੀ ਫਰੀਦਕੋਟ ਫਸਟ ਆਈ ਸੀ ਬਿੱਲੀ ਸ਼ਾਇਦ ਬਿੱਲੀ ਬਿੱਲੀ ਆ ਬਿੱਲੀ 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 ਹਾਂਜੀ ਤੇ ਉਹ ਐਸ ਘੋੜੀ ਦੀ ਬੱਚੀ ਆ ਜੀ ਬਾਈ ਜੀ ਹੂੰ ਇਹਦੀ ਭੈਣ ਹੈ ਜੀ ਇਹਦੀ ਭੈਣ ਹੈ ਜੀ ਬਿੱਲੀ ਤੇ ਉਹ ਲਾ ਇਹ ਬਲਵੰਤ ਸਿੰਘ ਕੋਲ ਘੋੜਾ ਨਹੀਂ ਸੀ ਜੀ ਮਹਾਰਾਜਾ ਜੀ ਉਹ ਉਸ ਦੀ ਬੱਚੀ ਹੈ ਜੀ ਹੂੰ ਤੇ ਮਾੜਾ ਮੂੰਹ ਇਧਰ ਕਰਕੇ ਦਿਖਾਈ ਬੇਟਾ ਤੇ ਉਹ ਮਹਾਰਾਜਾ ਕਾ ਨਾਮ ਬਲਵੰਤ ਸਿੰਘ ਜੀ ਕੋਲ ਸੀ ਕੋ ਵੇਖਿਆ ਸੀ ਬਾਹਰ ਬਾਹਰ ਕੱਢ ਦੇਾਂਗੇ ਜੀ ਬਾਹਰ ਕੱਢ ਕੇ ਦਿਖਾ ਦੇ ਮੋੜ ਲੋ ਛੀਲ ਬੜੀ ਹੈ ਜੀ ਹਾਂ ਤੇ ਉਹ ਉਹ ਬੱਚਾ ਜੀ ਇਹ ਉਹ ਆਪਣੇ ਨੂਰੇ ਦੀ ਹੈ ਜੀ ਇਹ ਨੂਰੇ ਦੀ ਬਾਕਰਪੁਰ ਵਾਲੇ ਨੂਰੇ ਦੀ ਜੀ ਇਹ ਬਾਕਰਪੁਰ ਵਾਲੇ ਨੂਰੇ ਦੀ ਆ ਠੀਕ ਹੈ ਜੀ ਇਹ ਇਹ ਖਰੀਦੀ ਆ ਕਿ ਕਰਦੀ ਆਪਣੀ ਜੀ घोड़े दी मां ओदी भैण आ घोड़े दी भैण आ ते इधरों नूरे दी है ए वाकरपुर नूरे दी ते इहदा कद इहदा भी अंकल इहदा भी कद बहुत चंगा है ना घोड़ी बणूगी जी पूरी ए लो घोड़ियां जिड्डी ते होई खड़ी है जी हां ਇਹ ਵੀ ਰეკਮੈਂਡੇਸ਼ਨ ਬਾਈ ਦੀ ਹੈ ਹਾਂ ਫਿਰ ਬਾਕੀ ਇਹ ਵੀ ਸਪੋਟਲੈਸ ਹੈ ਜੀ ਸਪੋਟਲੈਸ ਹੈ ਇਹ ਵੀ ਸਪੋਟਲੈਸ ਆ ਬਹੁਤ ਚੰਗੀ ਬਾਈ ਬਹੁਤ ਚੰਗੀ ਕਮਾਲ ਆ ਵੀ ਜਾਨਵਰ ਸਾਰੇ ਆ ਜੋ ਆਪਾਂ ਚੱਲਦੇ ਆ ਇੱਕ ਮੈਂ ਤੁਹਾਨੂੰ ਘੋੜੀ ਹੋਰ ਦਿਖਾਉਣੀ ਆ ਬਾਈ ਹੁਣੀ ਮੇਰੇ ਨਾਲ ਆਏ ਆ ਤੇ ਉਹਨਾਂ ਦੀ ਘੋੜੀ ਵੀ ਆਪਾਂ ਦਿਖਾ ਦਗੇ ਆ ਜੋ ਆ ਜਾ ਪ੍ਰੀਤ ਲੋਪੋ ਵਾਲਿਆ ਆ ਜਾ ਮਗਰੀ ਤੁਰਿਆ ਇੱਕ ਮਿੰਟ ਮੈਂ ਬਾਹਰ ਕੱਢਦਾ ਜੀ ਬਾਹਰ ਲਿਆ ਕੱਢ ਕੇ ਆ ਜਾ ਪ੍ਰੀਤ ਆ ਜਾ ਕੇ ਰਾ ਇੱਥੇ ਹੀ ਲਾ ਲੈਨੇ ਆ ਕੈਮਰਾ ਉਦੋਂ ਨੂੰ ਬਾਹਰ ਆਊਗੀ ਘੋੜੀ ਆ ਘੋੜੀ ਇਹ ਵੀ ਮੇਟ ਹੋਣ ਵਾਸਤੇ ਆਈ ਹੈ ਜੀ ਹਾਂਜੀ ਇਹ ਦਮਦਮੇ ਤੋਂ ਦਾਰਾ ਸਿੰਘ ਜੀ ਹੈਗੇ ਆ ਆਪਣੇ ਬਾਈ ਜੀ ਇਹਨਾਂ ਦੇ ਸ਼ਾਮ ਲਾਲ ਜੀ ਫਿਰ ਮੈਨੂੰ ਐਂ ਦੱਸ ਦਿਓ ਮਾੜਾ ਜਿਹਾ ਜੀ ਬਾਈ ਜੀ ਵੀ ਫੀਸ ਫਿਰ ਕਿੰਨੀ ਰੱਖਦੀ ਇੱਕ ਬੰਦੇ ਦੀ ਪਹੁੰਚ ਹੈ ਜੀ ਹਾਂ ਜੇਕਰ ਅੱਜ ਹੁਣ ਕਿਸੇ ਤੋਂ ਫਿਰ ਇੱਕ ਹੋਰ ਹੈ ਜੀ ਵੀ ਤਾਂ ਘੋੜੀ ਫ੍ਰੀ ਮਿਲਾ ਦਿਓ ਤੇ ਜਾਂ 11,000 ਹੀ ਲਓ ਜੀ ਨਹੀਂ ਤਾਂ ਜੇ ਕਿਸੇ ਤੋਂ 1000 ਵੱਧ ਘੱਟ ਲੈ ਲਓ ਜੀ ਫਿਰ ਉਹ ਚ ਨਾਰਾਜ਼ਗੀ ਹੋ ਜਾਂਦੀ ਹੈ ਨਾਰਾਜ਼ਗੀ ਹੋ ਜਾਂਦੀ ਹੈ ਬਾਰੀ ਕੱਢੀ ਰੋਟ ਬਈ ਬੱਲੇ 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 ਨਹੀਂ ਨਹੀਂ ਇੱਥੇ ਖੜੇ ਨੇ ਪ੍ਰੀਤ ਮਾੜਾ ਜਿਹਾ ਪਿੱਛੇ ਨੂੰ ਉਹ ਚੰਗੂ ਦਿਖਾ ਲੈ ਵੇਖੋ ਵੇਖੋ ਇਹਦਾ ਕੱਦ ਬਿਊਟੀ ਮੇਰੇ ਵੀ ਮੋਢੇ ਤੇ ਟੱਪ ਇਹ ਬਾਈ ਦਾਰਾ ਸਿੰਘ ਜੀ ਦੀ ਇਹਨਾਂ ਦੀ ਹਾਂ जसपाल दी परख आ इह बंदा भी आपां किसे नूं बैठांगे आए तां मैनूं लगदा भी जे हुण मैं बेची गल्लबात करूंगा तां कचड़ा मचड़ा काम हो जाणा उह उह सारी खिचड़ी बन जाणी आ जे अज इहनां नाल गल्लां बिढ लईआं इक दिन तुसीं सानूं स्पैशल टाइम दिओ हां जे आपां बैठ के मेरे वड्डे भरा है मेरा पागी पागवत भरा बने हां अच्छा भरा है ठीक अजकल तां वैसे अंकल जी मैं मुख दी गल करदे आं कि सके भरावां दे इकट्ठे रहना बहुत औखा है ਲੋਕਾਂ ਕੋਲੇ ਤੇਜ਼ੀ ਦੇ ਸਾਧਨ ਵੱਧ ਗਏ ਪਰ ਪਰਿਵਾਰਾਂ ਲਈ ਸਮਾਂ ਘਟ ਗਿਆ ਤੇ ਪਰ ਇਹ ਉਦਾਹਰਨ ਤਾਂ ਬਹੁਤ ਵੱਡੀ ਹੋਣੀ ਆ ਕਿ 55-56 ਸਾਲ ਦੇ ਬੰਦੇ ਆ ਤੇ ਉਹ ਕਹਿੰਦੇ ਵੀ ਅਸੀਂ ਪੱਗ ਵੱਟ ਭਰਾ ਹਾਂ ਬਿਲਕੁਲ ਤੇ ਇਕੱਠੇ ਆ ਹਨਾ ਇਹ ਗੱਲ ਬਹੁਤ ਵੱਡੀ ਆ ਬਾਈ ਨੇ ਲਈਆਂ ਜੀ ਮੈਂ ਤਾਂ ਕਿਤੇ ਵੇਖਣ ਵੀ ਨਹੀਂ ਗਿਆ ਜੋ ਲੈ ਲੈ ਹੁਣ ਇੱਕ ਬਸ਼ੇਰੀ ਬਾਈ ਨੇ ਕਾਲੇ ਘੰਟੇ ਦੀ ਲਈ ਸੀ ਜੀ 4 ਮਹੀਨਿਆਂ ਦੀ 10 ਲੱਖ ਰੁਪਏ ਜੀ ਹਾਂ ਇੰਡੀਆ ਤੋਂ ਟਾਪਰ ਬਸ਼ੇਰੀ ਸੀ ਜੀ ਯਾਨੀ ਉਦੋਂ 4 ਲੱਖ 4 ਮਹੀਨੇ ਦੇ ਵਿੱਚ 10 ਲੱਖ ਰੁਪਏ ਦੀ ਬਾਈ ਜਮਾਣਾ ਰੱਖਦੀ ਆ ਜੀ ਚਾਰੋਂ ਪੈਰ ਸਫੈਦ ਮੱਥੇ ਪਟਾ ਪਰ ਉਹਦੀ ਪ੍ਰੋਬਲਮ ਆ ਗਈ ਵੀ ਥੋੜਾ ਐਲੈਮਿਨਾਈਟਿਸ ਦੀ ਪ੍ਰੋਬਲਮ ਆ ਗਈ ਸੀ ਬੱਚੀ ਅੱਛਾ ਪਰ ਬਾਲ ਹੈ ਹੁਣ ਦੁਆਰਾ ਭਾਈ ਸਰਜੀਤ ਸਿੰਘ ਵਾਲੇ ਘੋੜੇ ਤੋਂ ਬੱਬਣ ਹੈ ਜੀ ਟੈਸਟ ਹੋ ਗਈ ਬੱਚੀ ਬਹੁਤ ਟਾਪਰ ਬਣੀ ਦੂਜੀ ਇੱਕ ਮਿੰਟੂ ਵਾਲੇ ਘੋੜੇ ਦੀ ਵਿਸ਼ੇਰੀ ਹੈ ਬਾਈ ਕੋਲੇ ਉਹ ਵੀ ਨਕੰਦ ਉਮਰ ਹੈ ਜੀ ਉਹ ਵੀ 64 ਇੰਚ ਹੈ ਜੀ ਜੀ ਉਹ ਵੀ ਇੱਥੋਂ ਆਪਣੇ ਤੋਂ ਗਈ ਸੀ ਬੁੱਟਰਾਂ ਤੋਂ ਲਈ ਸੀ ਵਿਸ਼ੇਰੀ ਜੀ ਠੀਕ ਹੈ ਮਤਲਬ ਚੰਗੇ ਚੰਗੇ ਜਾਨਵਰ ਅੰਕਲ ਦੇ ਫਾਰਮ ਤੇ ਬਹੁਤ ਚੰਗੇ ਚੰਗੇ ਜਾਨਵਰ ਪਹਿਲਾਂ ਰਹੇ ਵੀ ਆ ਤੇ ਅੱਜ ਵੀ ਬਹੁਤ ਚੰਗੇ ਚੰਗੇ ਫਾਰਮ ਤੇ ਮਤਲਬ ਕਹਿ ਸਕਦੇ ਆ ਵੀ ਜਾਨਵਰ ਖੜੇ ਆ ਪਰ ਤੁਸੀਂ ਆਹ ਜਾਨਵਰ ਆ ਜਿਹੜੇ ਕਿਹੋ ਜਿਹੇ ਲੱਗੇ ਰਾਜਾ ਕਿਹੋ ਜਿਹਾ ਲੱਗਿਆ ਇਹ ਵੀ ਦੱਸਿਓ ਜ਼ਰੂਰ ਤੇ ਨਾਲ ਦੀ ਨਾਲ ਮੈਂ ਤੁਹਾਨੂੰ ਵੀਰੇ ਦਾ ਇਹਦਾ ਨਾਂ ਕੀ ਆ ਬਾਈ ਦਾ ਤੁਸ਼ਾਂਤ ਹੈ ਜੀ ਤੁਸ਼ਾਂਤ ਘਰੇ ਤੈਨੂੰ ਕਹਿੰਦੇ ਆ
तनू बाई का मैं तुहानू नंबर दे देना, तुशांत बाई का पूरा नाम है, तो मलोट एरिया के नाल दी नाल जे तुसी इत्थे आउणा तो बड़ा सखाला जिहा एड्रैस आ, मलोट हनुमान जी का मंदिर आ, हनुमान जी का मंदिर आ, बापू जी होनी इत्थे पूजा करदे सी। इत्थे एक नाम असीं कहिंदे पंडित गदाई लाल बेटा मैं जी पंडित गदाई लाल जी मां अपने मेरे पिता जी उन्हां बेटा ते पंडित गदाई लाल दा घर जिस मर्जी पुछ लो। ਪੰਡਿਤ ਗਰਧਾਰੀ ਲਾਲ ਤੇ ਮਾੜਾ ਜਿਹਾ ਆਪਾਂ ਤੁਹਾਡੇ ਉਹ ਜਾਨਵਰ ਦਿਖਾ ਦਈਏ, ਦਿਖਾ ਦਿਓ ਜੀ ਮਾੜਾ ਜਿਹਾ, ਆਹ ਤਨੂ ਨੂੰ ਪੁੱਛੂਗਾ ਮੈਂ, ਇਹਨੂੰ ਵੱਧ ਜਾਣਕਾਰੀ ਹੈ ਮਾੜਾ ਜਿਹਾ। ਪ੍ਰੀਤ ਆਪਾਂ ਫੇਰ ਕਰਦੇ ਆ ਮੰਦ, ਮਾੜਾ ਜਿਹਾ ਜਾਨਵਰ ਦਿਖਾ ਦਈਏ ਯਾਰ ਆਪਾਂ ਇਹਨਾਂ ਦੇ, ਤੇ ਸਾਨੂੰ ਇਕੱਲੇ ਇਕੱਲਿਆਂ ਬਾਰੇ ਜਾਣਕਾਰੀ ਦੇਈ ਜਾਈ। ਜਿਹੜੇ ਤਾਂ ਆਹ ਇਹ ਵੱਡੇ ਵੱਡੇ ਪੈਰਾਂ ਤੇ ਜੱਤ ਜੀ ਵਾਲੇ, ਹਾਂਜੀ ਪ੍ਰੀਤ ਮਾੜਾ ਜਿਹਾ ਕਰੀ ਜੂਮ ਉਹ ਤੇ, ਆਹ ਆਹ ਇਹਨਾਂ ਨੂੰ ਆਪਣੇ ਪੰਜਾਬੀ 'ਚ ਕਹਿੰਦੇ ਜਿਵੇਂ ਲੱਠੇ ਕਬੂਤਰ, ਵੀ ਇਹ ਉੱਡਦੇ ਨਹੀਂ ਗੇ ਜੀ। ਅੱਛਾ, ਵੀ ਇਹ ਮਾੜਾ ਮੋਟਾ ਜਿਵੇਂ ਇੱਥੋਂ ਉੱਡ ਕੇ ਕੰਧ 'ਤੇ ਬਹਿ ਗਏ, ਪੁਟਾਰੀ ਮਾਰਨੀ ਮਾੜੀ ਜੀ, ਬਸ ਮਾੜੀ ਮੋਟੀ। ਅਤੇ ਉਹ ਜਿਹੜੇ ਵੱਡੇ ਪੂਛ ਵਾਲੇ ਉਹ ਲੱਕੇ ਵੱਜਦੇ ਜੀ। ਹਾਂ ਉਹ ਤਾਂ ਆਮ ਆ, ਆਹ ਸਾਦੇ ਆ ਜੀ, ਆਹ ਜਿਹੜਾ ਨੀਲਾ ਹੈ ਅਤੇ ਆਹ ਜਿਹੜਾ ਚੀਨਾ ਆ ਬੈਠਾ, ਇਹ ਸਾਦੇ ਆ ਜੀ। ਇੱਕ ਆਹ ਆਹ ਮਾਂ ਦੇ ਆਹ ਫੰਬੇ ਜੇ ਫਿਰਦੇ ਵਿੱਚ, ਫੰਬੇ ਜੇ, ਇਹ ਕੁੱਕੜ ਹੈ ਜੀ, ਬੱਤਾ ਪੀਨੇ ਹੁੰਦੇ ਉਹ ਸਪੈਲ ਗਾਏ ਤੇ ਉਹ ਮਾਂ ਦੇ ਪੁੱਤ ਨਾ ਅੰਕਲ, ਉਹ ਜਿਵੇਂ ਆਏ ਆ ਉਹ ਜਸਪਾਲ ਅੰਕਲ, ਅੱਕ ਚੋਂ ਨਿਕਲਦੇ ਹੁੰਦੇ ਆ ਫੰਬੇ ਜੇ, ਕੁੱਕੜੀਆਂ ਜਿਹੀਆਂ ਅੱਕ ਵਾਲੀਆਂ, ਹਨਾ ਉਹ ਅੱਕ ਚੋਂ ਨਿਕਲਦੇ ਹੁੰਦੇ ਭੱਬੂ ਜੇ, ਉਵੇਂ ਆ ਤੇ ਇੱਕ ਇੱਧਰ ਹੋਰ ਫਿਰਦੇ ਆ ਭਾਰਤੀ ਸੰਸਕ੍ਰਿਤੀ ਦੇ ਹਿਸਾਬ ਨਾਲ ਰਹਿੰਦੇ ਆ, ਸਹੀ ਆ, ਨਹੀਂ ਲੜਦੇ ਨੀ ਗੇ ਕੋਈ, ਬਾਜੀ ਵਾਲੇ ਉਹ ਉੱਧਰ ਹੋਰ ਰੱਖੇ ਜੀ। ਅੱਛਾ ਬਾਜੀ ਵੀ ਛੱਡਦਾ ਹੁੰਦਾ? ਨਹੀਂ ਵੈਸੇ ਇੱਕ ਵਾਰੀ ਛੱਡੀ ਆ ਹਲੇ ਸ਼ੁਰੂਆਤ ਹੀ, ਬਸ ਵੈਸੇ ਮੱਠਾ ਹੋ ਗਿਆ ਜੀ ਚਾਹ। ਜਿਹੜੇ ਆਪਾਂ ਨਾ ਘੋੜੀਆਂ ਬਾਹਰ ਲਿੱਤੀਆਂ ਨੀ ਵੀ ਅੱਗੇ ਦੇ ਅੱਗੇ ਤਿਆਰੀ ਹੋਈ ਆ, 1990 ਤੋਂ ਆਪਾਂ ਰੱਖੀ ਵਿਸ਼ੇਰੀ, ਉਸ ਤੋਂ ਬਾਅਦ ਹੀ ਚੱਲਿਆ ਕੰਮ ਸਾਰਾ, ਕੋਈ ਖਰੀਦੀ ਨਹੀਂ, ਖਰੀਦੀ ਕੋਈ ਨੀ ਆਪਾਂ, ਜੋ ਘੋੜਾ ਵੀ ਉਹ ਵੀ ਕਰਦਾ ਹੀ ਆ। ਹਾਂ ਵਿਸ਼ੇਰਾ ਵੀ ਕਰਦਾ, ਇਹ ਰਿਕਮੈਂਡੇਸ਼ਨ ਜਿਹੜੀ ਕਿ ਨਾਮ ਵੀ ਚੰਗੀ ਬਰੀਡ ਦੀ ਜਿਹੜੀ ਚੋਣ ਕੀਤੀ ਗਈ ਬਾਈ ਜਸਪਾਲ ਸਿੰਘ ਜੀ ਹੋਰਾਂ ਤੋਂ, ਵੀ ਜੇ ਆਪਾਂ ਵੱਡੇ ਭਰਾ ਵੀ ਆਪਣੇ ਦੋਸਤ ਵੀ ਹੈ ਤੇ ਚੰਗੇ ਸਲਾਹਕਾਰ ਵੀ ਹੈ ਤੇ ਗੁਰੂ ਵੀ ਹੈ, ਯਾਨੀ ਘਰੇ ਘੋੜਾ ਹੋਣ ਦੇ ਬਾਵਜੂਦ ਵੀ ਆਪਾਂ ਬਾਈ ਨੂੰ ਕਿਹਾ ਵੀ ਬਾਈ ਜੀ ਪੰਜ ਘੋੜੀਆਂ ਆਪਾਂ ਮਿਲਾਉਣਗੇ, ਚਲੋ ਤਿੰਨ ਘੋੜੀਆਂ ਆਪਣੇ ਘੋੜੇ ਤੋਂ ਮਿਲ ਗਈਆਂ, ਦੋ ਘੋੜੀਆਂ ਦੂਸਰੇ ਘੋੜੇ ਤੋਂ ਮਿਲਾਈਏ, ਆਪਾਂ ਚਲੋ ਇੱਕੋ ਗੱਲ ਏਦਾਂ ਨੀ ਆਪਦਾ ਘੋੜਾ ਹੈ ਪਰ ਫਿਰ ਵੀ ਅਲਹਿਦਾ ਅਲਹਿਦਾ ਹੋਵੇ ਤਾਂ ਆਪਣੀ ਜਿਹੜੀ ਚੋਇਸ ਉਹ ਪੂਰੀ ਹੋ ਜਾਂਦੀ ਹੈ। ਤੁਹਾਡੇ ਤਾਂ ਬਾਪੂ ਜੀ ਪੁਜਾਰੀ ਆ ਹਨਾ ਰਹੇ ਆ ਤੇ ਉਹਨਾਂ ਨੇ ਤਾਂ ਜ਼ਿਆਦਾ ਇਹ ਸੂਰਜ ਦਾ ਪੁੱਤਰ ਮੰਨਿਆ ਗਿਆ ਹਨਾ, ਬਿਲਕੁਲ ਸ਼ਕਤੀ ਦਾ ਪ੍ਰਤੀਕ ਮੰਨਿਆ ਗਿਆ, ਪ੍ਰਤੀਕ ਹੈ ਜੀ। ਹਾਂ ਇਹ ਮਤਲਬ ਜਾਂ ਆਪਾਂ ਕਹਿ ਦਈਏ ਕਿ ਜਦੋਂ ਕਹਿੰਦੇ ਵੀ ਸਮੁੰਦਰ ਮੰਥਨ ਹੋਇਆ ਤਾਂ ਦੇਵਤਿਆਂ ਤੇ ਦਾਨਵਾਂ ਨੇ ਜਦੋਂ 12 ਰਤਨ ਕੱਢੇ ਤਾਂ ਉਹ 12 ਰਤਨਾਂ ਚੋਂ ਇੱਕ ਰਤਨ ਇਹ ਘੋੜਾ ਰਤਨ ਹੈ ਹਨਾ, ਬਿਲਕੁਲ ਇਹਨੂੰ ਇਹਨੂੰ ਹਰੇਕ ਧਰਮ ਨੇ ਇੱਜ਼ਤ ਹੀ ਦਿੱਤੀ ਹੈ, ਸਤਿਕਾਰ ਹੀ ਦਿੱਤਾ ਇਸ ਜਾਨਵਰ ਨੂੰ। ਫਿਰ ਇਹਨਾਂ ਜੀ ਜੇ ਕਿਸੇ ਵੀ ਚੀਜ਼ ਦੀ ਟਰੈਕਟਰਾਂ ਦੀ ਲਾ ਲਓ, ਕੋਈ ਗੱਡੀਆਂ ਦੀ ਲਾ ਲਓ, ਜੇ ਹਾਰਸ ਪਾਵਰ ਮੰਨੀ ਗਈ ਹੈ ਤਾਂ ਘੋੜਿਆਂ ਦੀ ਵੀ ਮੰਨੀ, ਹੁਣ ਇਹਦੇ ਨਾਲ ਜ਼ੋਰ ਤਾਂ ਝੋਟੇ 'ਚ ਵੀ ਬੜਾ ਹੁੰਦਾ ਜੀ, ਹਾਰਸ ਪਾਵਰ ਤਾਂ ਘੋੜੇ ਦੀ ਮੰਨੀ ਜਾਂਦੀ ਹੈ ਜੀ ਸਭ ਤੋਂ ਵੱਧ। ਫਿਰ ਦੂਜਾ ਕਵਤ ਜੋ ਅਸਲੀ ਨਾਰ ਹੈ, ਕਿਉਂਕਿ ਜਿੰਨੇ ਵੀ ਹੋਰ ਕੋਈ ਵੀ ਜਾਨਵਰ ਪੈਦਾ ਹੋਇਆ ਜੀ, ਹਰੇਕ ਦੇ ਬੁੱਬੀਆਂ ਮੁੰਮੇ ਦੀ ਸ਼ਿਕਾਇਤ ਹੈ, ਇੱਕੋ ਇੱਕ ਅਸਲੀ ਨਾਰਾ ਘੋੜਾ ਜੀ ਦੇ ਕੋਈ ਮੁੰਮੇ ਦਾ ਨਿਸ਼ਾਨ ਵੀ ਦੁੱਧ ਦਾ ਨਿਸ਼ਾਨ ਹੈ ਨੀ, ਇਸ ਕਰਕੇ ਅਸਲੀ ਨਾਰ ਤਾਂ ਇਹ ਗਿਣਿਆ ਗਿਆ ਜੀ, ਇਸੇ ਕਰਕੇ ਹਾਰਸ ਪਾਵਰ ਵੀ ਇਹਦੀ ਗਿਣੀ ਗਈ ਜੀ। ਦੇਖੋ ਜਿਵੇਂ ਬਾਹਰਲੀਆਂ ਕੰਬਾਈਨਾਂ ਦੇ ਅੱਗੇ ਜੋੜ ਕੇ ਉਹਨਾਂ ਨੇ ਉਹਦੀ ਲੋਡ ਚੈੱਕ ਕੀਤਾ, 20-20 ਘੋੜੇ ਜੋੜ ਕੇ ਹੁਣ ਕੰਬਾਈਨਾਂ ਖਿਚਾਈਆਂ, ਤਾਂ ਹੀ ਉਹਦਾ ਹਾਰਸ ਪਾਵਰ ਗਿਣੀ ਗਈ, ਹਾਰਸ ਪਾਵਰ ਮੰਨੀ ਗਈ ਵੀ ਇੰਨੇ ਘੋੜਿਆਂ ਦੀ ਪਾਵਰ ਆਇਆ, ਬਸ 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 ਤਾਂ ਹੀ ਹਾਰਸ ਪਾਵਰ ਰੱਖਿਆ ਜਾਂਦਾ। ਹਾਂਜੀ ਹਾਂਜੀ, ਅੱਛਾ ਠੀਕ ਹੈ ਜੀ, ਠੀਕ ਆ, ਚਲੋ ਇਹ ਵੀ ਗੱਲ ਸਿੱਖਣ ਨੂੰ ਮਿਲੀ। ਅਤੇ ਪਿਆਰੇ ਦੋਸਤਾਂ ਨੂੰ ਕਿਹੋ ਜਿਹਾ ਲੱਗਿਆ ਜਾਨਵਰ ਦੱਸਿਓ ਜ਼ਰੂਰ, ਅਤੇ ਨਾਲ ਦੀ ਨਾਲ ਬਹੁਤ ਜਲਦੀ ਫਿਰ ਕਦੇ ਕਿਸੇ ਦਿਨ ਠੰਡੇ ਜੇ ਦਿਨ ਅਤੇ ਅੰਕਲ ਹੋਣਾਂ ਕੋਲ ਬੈਠਾਂਗੇ, ਫਿਰ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ ਕਿਵੇਂ ਇਹ ਬਰੀਡ ਨੂੰ ਪਰਖਦੇ ਆ, ਕਿਵੇਂ ਇਹ ਕੱਦ ਨੂੰ ਪਰਖਦੇ ਆ, ਕਿਉਂਕਿ ਇਹਨਾਂ ਨੇ ਬੇਤਾਬ ਘੋੜੇ 'ਤੇ ਮੈਂ ਤੁਹਾਨੂੰ
अगली वीडियो का एक ट्रेलर तौर पर ही दस दिना कि बेताब घोड़े तो बहुत ज़्यादा रुपये लाते सीगे बहुत न्याणे तो दुनिया उदों आखदी सी कि यार जसपाल बड़ा पारखूगा पर इधर रगड़िया गया पर वह घोड़े ने मैनू पता भी सलमान खान के फार्म से जा वज्या एड्डी वड्डी गल हो गई वह घोड़ा मतलब इन्हों उदा ही दिसदा सी दुनिया उदों दिसिया जो वह बन गया हूँ भी जो दो विशेरे है जो भी आप असल सही तो आए जी आप घर घोड़ा विशेरा लैके बना के बेच के असली ब्रीडर तो फिर है जी हूँ जो कोई 2 करोड़ रुपया 3 करोड़ ला के जा 2 करोड़ ला के जी कोई भी घोड़ा लेने चलो तो पैसे नाल है जी नज़र तो जरिया तो फिर है जी आप कोई चीज छोटी लैके भाल करके तैयार करके फिर थोड़ी परख तो थोड़ी पालन शक्ति तो फिर परखी जाती है ना हम थोड़ा दसा नहीं इस बच्चे की फोटो भेजी बाई जी इन्होंने फोटो से कहता भी ओके है उस बाद जो आके वेख्या उस फिर इन्होंने आपके काउंटर साइन करके स्टैंप ला दिया बाई ने बछेरी आपने जाने वाली तरिया के रखी सी जी वो भी कि 1.25 लाख की जी हाँ ये तो गल सही है क्योंकि मैं तो कहता सी बछेरियां महंगे बिकदियां क्योंकि मैं दर्शन सिंह जी साहब नूं मैं 7 महीने बची 3.5 लाख की बेची से उदो उन्होंने टाइम ते मैनू एक भुलेखा सीगा भी बछेरियां ही ठीक है भी घोड़े सामने भी औखे है पर हुण लगदा भी घोड़ा सामना भी कोई औखा नहीं गा बेसखला ही है कम हाँ ये भी सौखा ही है हुण तां चलो बच्चा वड्डा हो गया जी उहदे 15 महीने दा सी बच्चा उदों भी इहदा भाई जी 12-13 लाख रुपया लगता सी उदों बाद तां चलो नोट फॉर सेल ही है हाँ तां नोट फॉर सेल ही यानी उस वक्त भी भाई जी जदों घोड़ा तां कि बच्चा ही सी जे बच्चा 10-12-14 महीने दे बच्चे दा 15 लाख रुपया लगदा जी तां बहुत हुंदा है बहुत वड्डी गल अपने घर दी ब्रीड पता है मां लोग सामने खड़ी आ घोड़ी आप क्रॉस कराई सी किसी गल दा ऐ तां है ही नहीं कोई डाउट तां है ही नहीं कोई खानदान वालों देखो जी घोड़ी चंगी जी लाइन चंगी तो 2.5 महीने का बच्चा 4.25 लाख रुपए का बिकया जी वो भी ता ही बिकया जी जो चंगा जी अगला जो पशु लैन वाला बंदा ना जी वो बेवकूफ नहीं है वो जो बछेरा है बेताब का 4.25 लाख रुपये का बिक गया 2.5 महीने का बच्चा जी अच्छा वो चलिया जाऊगा अपना चला 1 तरीक चला जाना ठीक है जी एक और देखो साढ़े एरिए ना डॉक्टर चंगे जी जी डॉक्टर साढ़े जो हम देखो जी अपने मनविंदर वीर मन्ना जी वो हो गए केवल जी हो गए प्रगट सिंह हो गया अपने फकरसर तो जी भी राजू हो गया जीवन हो गया जी तो अपने अपने गुरदित सिंह हो गए साढ़े एरिए मुक्तसर जिले के भी चंगे हीरे डॉक्टर है एक हीरे डॉक्टर है यही कारण है मुक्तसर जिले मुक्तसर एरिए मुंडे चंगे डॉक्टर है साढ़े सारे मुंडे भी जे आप गल करिए दुआबे अमृतसर एरिए घोड़ियाँ घट्ट होने का कारण है कि उधर डॉक्टर घट है तुम ऐ लो साढ़े एरिए 5-6 डॉक्टर सिरे दे है जिमें थोड़ा मैं ना दस राजू वर्गे जा अपने प्रगट होरे जा मनविंदर वीर मन्ना गुरदित जी जीवन जी भी सारे भी एक टॉप मोस्ट डॉक्टर है फिर जिन्हें डॉक्टर है जी वो साढ़े डॉक्टर ने वो साढ़े फैमिली मैंबर यानी उन्होंने जो बुलाना भी है तो डॉक्टर साहब कह के नहीं भी काका आ जाओ पहले जो मर्जी तो वह भी साढ़े तो इन्ना फेद करते हैं भी दुख सुख के भी सांझी है जी परिवारक रिलेशन है इस करके कदे डॉक्टर की सानू प्रॉब्लम आई नहीं जी बहुत सौखे जी तो घोड़े घोड़ा चलता ही डॉक्टर सर से हाँ जी घोड़ा फलमाया सारे जने असीं इकट्ठे हो गए सी मालक की कृपा जिन्हां दा घोड़िआं वालिआं दी जिहड़ी सब तो वड्डी कमाई हुंदी आ उह बंदे ही हुंदे आ भरा ही हुंदे आ जिन्हां दा परिवार ही इन्हां दी कमाई हुंदा जे आपां गल करिए घोड़िआं वाला ਦਾ ਜੇ ਟਰੰਕ ਜਾ ਕੇ ਖੋਲ੍ਹਣਾ ਹੋਵੇ ਤਾਂ ਰੁਪਈਏ ਤਾਂ ਮੇਰੇ ਹਿਸਾਬ ਨਾਲ ਘੱਟ ਹੀ ਉਹ 'ਚ ਪਏ ਹੋਣਗੇ ਅਤੇ ਯਾਰਾਂ ਮਿੱਤਰਾਂ ਦੇ ਨੰਬਰ ਅਤੇ ਯਾਰਾਂ ਮਿੱਤਰਾਂ ਦੀਆਂ ਯਾਦਾਂ ਉਹਨਾਂ ਦੇ ਦਿਲਾਂ ਦੇ ਵਿੱਚ ਜ਼ਿਆਦਾ ਪਈਆਂ ਹੋਣਗੀਆਂ ਹੈ ਨਾ ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਪੰਡਿਤ ਸ਼ਾਮ ਲਾਲ ਜੀ ਹੋਣਾਂ ਦੀ ਆਪਾਂ ਕਹਿ ਸਕਦੇ ਕਿ ਆਹ ਸਾਰੀ ਕਮਾਈ ਖੜੀ ਆ ਤੁਸੀਂ ਇਹ ਕਹਿ ਸਕਦੇ ਵੀ ਆਹ ਜਾਇਦਾਦ ਖੜੀ ਆ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ ਅੱਜ ਸਾਰਿਆਂ ਦਾ ਰੂਹਾਂ ਦੇ ਦਰਸ਼ਨ ਕੀਤੇ ਜਿਉਂਦੇ ਵੱਸਦੇ ਰਹੋ ਵੀਡੀਓ ਕਿਹੋ ਜਿਹੀ ਲੱਗੀ ਦੱਸਿਓ ਜ਼ਰੂਰ ਫੋਨ ਨੰਬਰ ਬਾਈ ਆਪਾਂ ਉੱਤੇ ਪਾ ਦਾਂਗੇ ਵੀਡੀਓ ਦੇ ਜਿਉਂਦੇ ਵੱਸਦੇ ਰਹੋ ਬਹੁਤ ਬਹੁਤ ਧੰਨਵਾਦ ਬਹੁਤ ਧੰਨਵਾਦ ਸਿੰਦਰ ਜਿਹੜਾ ਇੰਨਾ ਟਾਈਮ ਕੱਢਿਆ ਤੇ ਇਹਦੇ ਨਾਲ ਜਿੰਨੇ ਵੀ ਘੋੜਾ ਪ੍ਰੇਮੀ ਹੈ ਉਹਨਾਂ ਦਾ ਹੌਸਲਾ ਬੁਲੰਦ ਹੁੰਦਾ ਹੈ ਤੇ ਨਾਲ ਨਵੇਂ ਸੱਜਣ ਮਿੱਤਰ ਇਹਦੇ ਨਾਲ ਬਹੁਤ ਜ਼ਿਆਦਾ ਜੁੜਦੇ ਆ ਜਿੰਨਾ ਤੁਸੀਂ ਘੋੜਿਆਂ ਨੂੰ ਪ੍ਰਮੋਟ ਕੀਤਾ ਇਹਦੇ ਨਾਲ ਨਵੇਂ ਸੱਜਣ ਘੋੜਿਆਂ ਵਾਲੇ ਜਿੰਨੇ ਵੀ ਪ੍ਰੇਮੀ ਹੈ ਉਹ ਵੱਧ ਤੋਂ ਵੱਧ ਜੁੜੇ ਹੈ ਕਿਉਂਕਿ ਇੱਕ ਵਾਰ ਘੋੜਿਆਂ ਦਾ ਜੋ ਆਪਣਾ ਸਿਸਟਮ ਬਿਜ਼ਨਸ ਅੱਜ ਤੋਂ 7-8 ਸਾਲ ਪਹਿਲਾਂ ਬਿਲਕੁਲ ਬੰਦ ਹੋ ਚੁੱਕਿਆ ਸੀ ਇਹ ਜਦੋਂ ਤੁਸੀਂ ਜਿੰਨੇ ਮੁੰਡੇ ਵੀਡੀਓਜ਼ ਵਾਲੇ ਹੈ ਉਹ ਸਾਰਿਆਂ ਨੇ ਚਲੋ ਨਾਮ ਤਾਂ ਕਿਦਾਂ ਕਿਦਾਂ ਲਈਏ ਸਾਰੇ ਹੀ ਆਪ
बहुत ज्यादा घोड़िया प्रमोट किया दुबारा पंजाब के घोड़िया शिखरां ते लेके जाए। बिल्कुल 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 मैं तो कह सकते भी उदो दरिया जहा बग पिया जो मैं किश्ती रेहड़ी है पहला उदू भी तकड़े है जिन्होंने बगाया है ना नहीं हूँ तो बंद हो गए दोबारा स्टार्ट। हाँ बहुत बहुत वधिया हो गया सारे सज्जण मिले ज्यौंदे वसदे रहो। बहुत बहुत धन्यवाद भाई जिहड़े स्क्रीन के अगले पासे बैठे ज्यौंदे रहो। प्रीत तेरा भी धन्यवाद भाई पौना घंटा कैमरा चक्की रखिया ज्यौंदा रहे।